ਸਾਹਿਬ ਨੂੰ ਜੀ ਆਇਆਂ ਕਹਿੰਦਾ ਹਾਂ। ਥੈਂਕ ਯੂ ਡਾਕਟਰ ਸਾਹਿਬ। ਥੈਂਕ ਯੂ ਜੀ, ਥੈਂਕ ਯੂ ਵੈਰੀ ਮਚ। ਅੱਜ ਦੇ ਇਸ ਲੈਕਚਰ ਦੇ ਵਿੱਚ ਡੀਨ ਐਕੈਡੈਮਿਕਸ ਡਾਕਟਰ ਬਿਕਰਮਜੀਤ ਸਿੰਘ ਸੰਧੂ ਜੀ ਵੀ ਜੁਆਇਨ ਕੀਤਾ। ਉਹਨਾਂ ਨੂੰ ਵੀ ਮੈਂ ਸ਼ੁਕਰੀਆ ਵੀ ਕਹਿਣਾ ਕਿ ਉਹਨਾਂ ਨੇ ਸਾਡੇ ਗੈਸਟ ਲੈਕਚਰ ਨੂੰ ਜੁਆਇਨ ਕੀਤਾ ਤੇ ਉਹਨਾਂ ਦਾ ਮੈਂ ਵੈਲਕਮ ਵੀ ਕਰਦਾ ਹਾਂ। ਇਸ ਤੋਂ ਬਿਨਾਂ ਹੋਰ ਸਾਡੇ ਕਾਲਜ ਦੇ ਅਧਿਆਪਕ ਸਾਹਿਬਾਨ ਵੀ ਜੁੜੇ ਨੇ, ਮੈਂ ਉਹਨਾਂ ਸਾਰਿਆਂ ਨੂੰ ਵੀ ਡਿਪਾਰਟਮੈਂਟ ਵੱਲੋਂ ਜੀ ਆਇਆਂ ਕਹਿੰਦਾ ਹਾਂ। ਪਿਆਰੇ ਵਿਦਿਆਰਥੀਓ, ਡਾਕਟਰ ਅਮਰ ਇੰਦਰ ਸਿੰਘ ਜੋ ਐਟ ਪ੍ਰੈਜ਼ੈਂਟ ਡਾਇਰੈਕਟਰ ਨੇ IAS ਐਂਡ ਅਲਾਈਡ ਸਰਵਿਸਿਜ਼ ਟ੍ਰੇਨਿੰਗ ਸੈਂਟਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ, ਅਤੇ ਉਸ ਦੇ ਨਾਲ ਹੀ ਉਹ ਐਜ਼ ਏ ਪ੍ਰੋਫੈਸਰ ਆਫ ਇੰਟਰਨੈਸ਼ਨਲ ਬਿਜ਼ਨਸ ਸਕੂਲ ਆਫ ਮੈਨੇਜਮੈਂਟ ਸਟੱਡੀਜ਼ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਵੀ ਆਪਣੀਆਂ ਵਡਮੁੱਲੀਆਂ ਸੇਵਾਵਾਂ ਦੇ ਰਹੇ ਨੇ। ਡਾਕਟਰ ਸਾਹਿਬ ਨੂੰ 26 ਸਾਲ ਤੋਂ ਜ਼ਿਆਦਾ ਦਾ ਟੀਚਿੰਗ ਐਕਸਪੀਰੀਅੰਸ ਆ। ਡਾਕਟਰ ਸਾਹਿਬ ਨੇ ਆਪਣੀ ਗ੍ਰੈਜੂਏਸ਼ਨ BSc ਆਨਰਸ ਇਕਨੋਮਿਕਸ ਪੰਜਾਬੀ ਯੂਨੀਵਰਸਿਟੀ ਤੋਂ ਕਰਨ ਤੋਂ ਬਾਅਦ PG ਇਨ ਮੈਨੇਜਮੈਂਟ ਅਤੇ PhD ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹੀ ਕੀਤੀ ਹੈ। ਡਾਕਟਰ ਸਾਹਿਬ ਨੇ ਇਸ ਤੋਂ ਬਿਨਾਂ 14 ਸਟੂਡੈਂਟਸ ਇਹ 3 ਬੁੱਕਸ ਆਪਣੀਆਂ ਵੈਲਿਊਏਬਲ ਨੇ। ਬਿਜ਼ਨਸ ਐਥਿਕਸ ਐਂਡ ਵੈਲਿਊਜ਼, foreign exchange management, international marketing management and organizational development and change, ਇਹ ਉਹ ਵਿਸ਼ੇ ਨੇ ਜਿਹੜੇ ਡਾਕਟਰ ਸਾਹਿਬ ਖਾਸ ਇਹਨਾਂ ਦੇ ਵਿੱਚ ਇੰਟਰਸਟ ਰੱਖਦੇ ਨੇ ਤੇ ਇਹਨਾਂ ਦੀ ਸਪੈਸ਼ਲਾਈਜੇਸ਼ਨ ਹੈ। ਵਿਦਿਆਰਥੀਓ, ਡਾਕਟਰ ਸਾਹਿਬ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ IAS ਐਂਡ ਅਲਾਈਡ ਸਰਵਿਸਿਜ਼ ਟ੍ਰੇਨਿੰਗ ਸੈਂਟਰ ਦੇ ਵਿੱਚ ਡਾਇਰੈਕਟਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ ਤੇ ਬੱਚਿਆਂ ਨੂੰ ਗਾਈਡ ਕਰ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਸਿਵਲ ਸਰਵਿਸਿਜ਼ ਦੇ ਵਿੱਚ ਤੇ ਹੋਰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨੀ ਆ। ਤਾਂ ਪੂਰੇ ਦਾ ਪੂਰਾ ਸੈਂਟਰ ਇਹਨਾਂ ਦੀ ਗਾਈਡੈਂਸ ਦੇ ਅੰਦਰ, ਰਹਿਨਮਾਈ ਦੇ ਅੰਦਰ ਹੀ ਚੱਲਦਾ, ਔਰ ਉੱਥੇ ਉਹਨਾਂ ਦਾ ਬੱਚਿਆਂ ਦਾ ਟਾਈਮ ਟੇਬਲ, ਉਹਨਾਂ ਦੀ ਸਟੱਡੀ ਪਲਾਨ ਕੀ ਹੈ, ਉਹ ਸਾਰੀ ਦੀ ਦੇਖ ਰੇਖ ਜਿਹੜੀ ਆ ਡਾਕਟਰ ਸਾਹਿਬ ਖੁਦ ਕਰ ਰਹੇ ਨੇ। ਤਾਂ ਮੈਂ ਇਹਨਾਂ ਦਾ ਥੈਂਕਸ ਕਰਦਾ ਕਿ ਇਹਨਾਂ ਨੇ ਬਿਜੀ ਸ਼ੈਡਿਊਲ ਦੇ ਵਿੱਚੋਂ ਸਾਡੇ ਵਿਦਿਆਰਥੀਆਂ ਦੇ ਲਈ ਸਮਾਂ ਕੱਢਿਆ ਅਤੇ ਸਾਡੇ ਵਿਦਿਆਰਥੀਆਂ ਨੂੰ ਅੱਜ ਇਹ ਗੁਰ ਦੱਸਣ ਜਾ ਰਹੇ ਨੇ ਕਿ ਉਹਨਾਂ ਨੇ ਕਿਵੇਂ ਸਿਵਲ ਸਰਵਿਸਿਜ਼ ਦੀ ਤਿਆਰੀ ਕਰਨੀ ਆ ਜਾਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਉਹਨਾਂ ਨੇ ਕਿਵੇਂ ਕਰਨੀ ਆ। ਵਿਦਿਆਰਥੀਓ, ਤੁਹਾਨੂੰ ਪਤਾ ਕਿ ਸਮਾਂ ਦੇਣ ਦੇ ਨਾਲ ਜਦੋਂ ਵਿਦਿਆਰਥੀ ਪੜ੍ਹਦੇ ਨੇ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਸਮਾਂ ਜਿਹੜਾ ਹੈ ਉਹ ਸਟੱਡੀ ਦੇ ਉੱਪਰ ਡਿਵੋਟ ਕਰਨਾ ਪੈਂਦਾ, ਪਰ ਉਸ ਦੇ ਨਾਲ ਦੀ ਨਾਲ ਉਹਨਾਂ ਨੇ ਫੋਕਸ ਕਿਸ ਚੀਜ਼ ਦੇ ਉੱਪਰ ਕਰਨਾ, ਇਹ ਵੀ ਬਹੁਤ ਜ਼ਰੂਰੀ ਹੈ। ਸਾਨੂੰ ਨਹੀਂ ਪਤਾ ਹੁੰਦਾ ਕਿ ਸਾਡਾ ਫੋਕਸ ਕਿਸ ਚੀਜ਼ ਦੇ ਉੱਪਰ ਹੋਣਾ ਚਾਹੀਦਾ, ਤਾਂ ਉਹਦੇ ਕਰਕੇ ਅਸੀਂ ਕੰਪੀਟੀਸ਼ਨ ਦੇ ਵਿੱਚ ਪਿੱਛੇ ਰਹਿ ਜਾਂਦੇ ਹਾਂ। ਤਾਂ ਸਮੇਂ ਦੇ ਨਾਲ ਤੁਹਾਡਾ ਫੋਕਸ ਕਿਸ ਚੀਜ਼ ਤੇ ਹੋਣਾ ਚਾਹੀਦਾ। ਇਹ ਨਹੀਂ ਗਾ ਕਿ ਤੁਸੀਂ ਸਟੱਡੀ ਕਰਨੀ ਆ, ਸਟੱਡੀ ਤੋਂ ਬਿਨਾਂ ਕੁਝ ਹੋਰ ਨਹੀਂ ਕਰਨਾ। ਜੇ ਤੁਸੀਂ ਹੋਰ ਕੁਛ ਨਾ ਕੁਛ ਐਕਟੀਵਿਟੀਜ਼ ਵੀ ਕਰਦੇ ਹੋ ਤਾਂ ਉਹ ਤੁਹਾਡੇ ਲਈ ਪੋਜ਼ਿਟਿਵ ਹੁੰਦੀਆਂ ਨੇ, ਉਹਦੇ ਨਾਲ ਤੁਹਾਡੀ ਐਫੀਸ਼ੀਐਂਸੀ ਜਿਹੜੀ ਆ ਉਹ ਵੱਧਦੀ ਆ। ਤੇ ਸਾਰੇ ਦੇ ਬਾਰੇ ਡਾਕਟਰ ਸਾਹਿਬ ਤੁਹਾਨੂੰ ਅੱਜ ਗਾਈਡ ਕਰਨਗੇ ਕਿ ਤੁਸੀਂ ਕਿਵੇਂ ਸਿਵਲ ਸਰਵਿਸਿਜ਼ ਦੀ ਜਾਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨੀ ਆ ਔਰ ਉਹਦੇ ਵਿੱਚ ਤੁਸੀਂ ਕਿਵੇਂ ਸਫਲਤਾ ਪ੍ਰਾਪਤ ਕਰਨੀ ਆ। ਹੁਣ ਮੈਂ ਸਮਾਂ ਜ਼ਿਆਦਾ ਨਾ ਲੈਂਦਾ ਹੋਇਆ ਸਾਡੇ HOD ਪ੍ਰੋਫੈਸਰ ਨਵਜੀਤ ਕੌਰ ਨੂੰ ਬੇਨਤੀ ਕਰਦਾ ਹਾਂ ਕਿ ਉਹ ਫਾਰਮਲੀ ਡਾਕਟਰ ਸਾਹਿਬ ਦਾ ਵੈਲਕਮ ਕरें। Thank you, Dr. Dikpal. A very good morning, everyone. I, on behalf of Department of Economics, extend a very warm welcome to our esteemed speaker, Dr. Amar Inder Singh, Dr. Bikramjit Singh Sandhu, Madam Dr. Harveen Kaur, faculty members and students of this guest lecture on preparing early for civil services. Dr. Amar Inder Singh needs no introduction. He has presented motivational talks at various forums. He has inspired many young minds to take up civil services as their career. Ever since he has taken over the directorship of IAS Training Center, there has
the steady rise in the success rate of IAS aspirants. ਥੈਂਕ ਯੂ ਮੈਮ। ਹੁਣ ਮੈਂ ਬੇਨਤੀ ਕਰਦਾ ਹਾਂ ਸਾਡੇ ਅੱਜ ਦੇ ਸਪੀਕਰ ਡਾਕਟਰ ਅਮਰਿੰਦਰ ਸਿੰਘ ਜੀ ਨੂੰ ਕਿ ਉਹ ਅੱਜ ਦੇ ਟੌਪਿਕ preparing early for civil services ਦੇ ਉੱਪਰ ਆਪਣਾ ਗੈਸਟ ਲੈਕਚਰ ਦੇਣ। ਡਾਕਟਰ ਅਮਰਿੰਦਰ ਸਿੰਘ ਜੀ। Thank you very much, sir. A very good morning to everybody. There may be some audio problems I am facing from this front, but that is a part of the process. I hope you bear with me. I am delighted to be with you all. Everyone here today present, they are so special, and I feel honored in their company. My regards to Dr. Kashmir Singh, Director Principal of Mata Gujri College. I am delighted to be with Professor Navjeet Kaur, Head of the Department, Postgraduate Department of Economics. Dr. Bikramjit is here, Dr. Jakpal is here, Dr. Gauri Handa, Dr. Harveen Kaur, and different faculty members of economics and other subjects. I can't see everybody on the screen because of the limitation of the concept. And the students who are joining me, I have been told that they are from various streams. They are from undergraduate streams, they are from postgraduate schemes, they are from English department, they are from MBA. They are from the different departments of Mata Gujri College. So thank you a lot. Thank you guys for making this possible. I am really indebted to be given this opportunity. You see, this is something very emotional for me. If you look at the screen of my phone, and if even you look behind me, there is always a photo of Mata Gujri ji and Chote Sahibzades in the room where I mostly sit, and on the screen of my phone. And this has been there for, I don't know, for how many years. Mata Gujri ji is a symbol, and Chote Sahibzades, they are symbol of ultimate sacrifice. And they inspire persons like me every day, every moment. So I feel that everybody there at Mata Gujri College, they are blessed. They are very blessed. And these divine blessings, they give you success in your life. So all those who are listening to me today, and all those who are studying at Mata Gujri College, they have the divine blessings of Mata Gujri ji and Chote Sahibzades. And now what you need is a little bit of sharpening, a little bit of shaping the things which can provide you success in your career. A teacher is most happy when he is with his students. He is most satisfied when he is sharing knowledge with young minds. You guys are the tomorrow of India, and it is duty of people like me and the faculty that has been teaching you to make sure that you get the best in the world. I have been in teaching, and I am mentoring students for almost now 26 years. And my daily schedule, my daily routine includes interacting with a lot of students. Now, I've been told earlier also that I have to talk in Punjabi also and in English also, so that it is easy for all the students who are listening today to get the thing. So I'll be taking that liberty in talking in both the languages.
And if still you have any problem, anybody can put a message in the chat box and I'll do accordingly. IAS Center, Patiala, Punjabi University, बहुत पुराना center, right? It has been there for last more than 50 years. And one of the job that I face on daily basis there is that parents come to me. मामा जी भी आने हैं, पापा जी भी आने हैं, और वो अपने बच्चियां ਨੂੰ ਵੀ ਨਾਲ ਲੈ ਕੇ ਆਉਂਦੇ ਆ. And when they enter and sit in front of me, they only say one thing: ਸਾਡੇ ਬੱਚੇ ਨੂੰ ਨਾ ਜੀ ਤੁਸੀਂ IAS ਬਣਾ ਦਿਓ. This happens with me on very regular basis. This happens with me on very regular basis. And when I ask them ਕਿ ਉਹਨਾਂ ਦਾ ਬੱਚਾ ਕਿਹੜੀ ਕਲਾਸ ਦੇ ਵਿੱਚ ਹੈ, ਤਾਂ ਬਹੁਤ ਵਾਰੀ ਮੈਨੂੰ ਇਹ ਆਨਸਰ ਮਿਲਦਾ ਕਿ ਜੀ ਸਾਡਾ ਬੱਚਾ ਅਜੇ ਤਾਂ 9th ਦੇ ਵਿੱਚ ਹੈ, ਸਾਡਾ ਬੱਚਾ ਅਜੇ 10th ਦੇ ਵਿੱਚ ਹੈ, ਤੁਸੀਂ ਇਹਨੂੰ IAS ਬਣਾ ਦਿਓ. Nothing bad in dreaming. The talk goes into very interesting aspects. And even when I ask you today, I don't know how many people are listening to me, do you have clarity what you want to do in your careers? Do you have clarity in what you want to do in your careers? Mostly as a teacher, we find that the youngsters do not have clarity. They just go by their peer group. ਮੇਰੇ ਨਾਲ ਦੇ ਕੀ ਕਰਦੇ ਪਏ ਆ, ਉਹ ਮੈਂ ਕਰ ਲੈਣਾ. ਮੇਰੇ ਨਾਲ ਦਿਆਂ ਨੇ ਆਹ ਚੀਜ਼ ਕਰ ਲਈ, let me do this also. They have absolutely no clarity. And even those who have a little bit of clarity, they have no idea how to do it. This is the problem that we face on daily basis. So it is one of the prime responsibility on our center and teachers like us and teachers that have been teaching you at Mata Gujri College to guide you, to tell you about the various options available in front of you, to tell you about the opportunities that lie in front of you, and then help you to gauge your strengths and weaknesses. You see, every personality has certain core areas. You may not even know about the core areas. You may not even know about your own strengths. So as a teacher, we have to help you identify your strengths, that these are your core areas. Kindly develop these core areas. And if you develop these core areas and if you become proficient in these core areas, you will have a very good career ahead of you. So this is our duty. The young minds, they may be very sharp in other things. You may have very good skills with IT. You may be very good on interacting on the Facebook. You may be very good on other skills. But when it comes to knowing your own strengths, we need to assist you. So this is one of the prime responsibilities. And the second thing, the title of the lecture today, preparing early. So generally students ask me this question. I'll just take a couple of minutes in giving you the brief introduction about what I'm going to talk today. People ask me, sir, ਤੁਸੀਂ ਕਿਹੜੇ ਬੱਚਿਆਂ ਨੂੰ ਐਡਮਿਟ ਕਰਦੇ ਹੋ ਜੀ IAS center ਦੇ ਵਿੱਚ? What should be the basic requirement? And most of the time I say that I am not looking for intelligence as number one parameter. No, I am not looking for intelligence as number one parameter. I am looking for young people. I am looking for those who still have a lot of time to prepare for that, because I want them to start early. We want you to start early. I don't know in which class you are studying today and what are your future plans, but if you intend to plan for this particular exam, if you want to become an IAS officer, if you want to clear the civil services exam, you have to start early. And believe me, this process is not difficult. It's absolutely not difficult if you follow a systematic and consistent schedule. If you follow a regular schedule,
in a disciplined manner. It's very easy and it's very much possible for any kid to become a civil servant, provided you follow a regular schedule. So what I'm trying to tell you today is how to start the process, how to go about the process, and how you should achieve the success in this. I'm happy that you are young. I'm happy you are still competing the studies in your college. So difficult does not mean impossible. Difficult does not mean impossible. It only means that you have to work a little harder. Believe in your dreams. Believe in your dreams. They are given to you for a reason. If you dream to become something, the God has given you a reason to dream like that. There are some possibilities, there are some chances that the Almighty is giving you certain hints that, yeah, if you work hard, if you work sincerely, if you follow a disciplined approach, you can become this particular, you can achieve this particular success in your career. So believe in your dreams. And I don't mind if you dream big. I don't mind if you dream small. The important thing is to dream. When you stop dreaming, obviously, then there is something wrong with you. So I'm a very strong believer in this fact that every youngster has to dream. And that dream means you have to dream to become big in your life. ਜ਼ਿੰਦਗੀ ਇੱਕੋ ਵਾਰੀ ਮਿਲਦੀ ਹੈ ਜ਼ਿੰਦਗੀ 5-7 ਵਾਰੀ ਨਹੀਂ ਆਪਾਂ ਨੂੰ ਮਿਲਣੀ ਹੈਗੀ ਠੀਕ ਹੈ ਔਰ ਇੱਕੋ ਵਾਰੀ ਜਿਹੜੀ ਜ਼ਿੰਦਗੀ ਮਿਲਣੀ ਹੈ ਉਹਦੇ ਵਿੱਚ ਆਪਾਂ ਭੀੜ ਦਾ ਹਿੱਸਾ ਨਹੀਂ ਬਣਨਾ ਹੈਗਾ ਰਾਈਟ ਜੇ ਮੈਂ ਥੋੜੇ ਜੇ ਡਿਫਿਕਲਟ ਵਰਡ ਯੂਜ਼ ਕਰ ਜਾਂ ਤਾਂ ਮੇਰੇ ਨਾਲ ਥੋੜਾ ਜਿਹਾ ਕੋਆਪਰੇਟ ਕਰਿਓ I sometimes become very blunt in my class because I want to convey the actual message to you. ਆਪਾਂ ਬਾਹਰ ਸੜਕ ਤੇ ਜਾਂਦੇ ਆ ਨਾ 130 ਕਰੋੜ ਲੋਕ ਆ ਜਿਹੜੇ ਘੁੰਮਦੇ ਫਿਰਦੇ ਪਏ ਆ ਠੀਕ ਹੈ ਹਿੰਦੁਸਤਾਨ ਦੇ ਵਿੱਚ ਇੱਕ ਚੀਜ਼ ਜਿਹਦੀ ਬਹੁਤ ਵੱਡੀ ਪੋਸੀਬਿਲਿਟੀ ਹੈ ਜਿਹਦੀ ਬਹੁਤ ਵੱਡੀ ਫੈਕਟ ਹੈ ਜਿਹੜਾ ਲਾਈਫ ਦਾ ਉਹ ਇਹ ਹੈ ਕਿ ਵੀ ਆਰ 130 ਕਰੋੜ ਭੀੜ ਦੀ ਕੋਈ ਆਇਡੈਂਟੀਟੀ ਨਹੀਂ ਹੁੰਦੀ ਭੀੜ ਦਾ ਕੋਈ ਚਿਹਰਾ ਨਹੀਂ ਹੁੰਦਾ ਭੀੜ ਦੀ ਕੋਈ ਐਗਜ਼ਿਸਟੈਂਸ ਨਹੀਂ ਹੁੰਦੀ ਸੋ ਆਈ do not want to become the part of the crowd. ਮੈਂ ਨਹੀਂ ਕਰਾਊਡ ਦਾ ਹਿੱਸਾ ਬਣਨਾ ਚਾਹੁੰਦਾ ਮੈਨੂੰ ਇੱਕੋ ਵਾਰੀ ਜ਼ਿੰਦਗੀ ਮਿਲੀ ਹੈ ਇੱਕੋ ਵਾਰੀ ਮੈਨੂੰ ਲਾਈਫ ਮਿਲੀ ਹੈ and I want to live a substantial life. I want to give an important life. I want to live a comfortable life. ਇਹ ਚੀਜ਼ ਹਮੇਸ਼ਾ ਆਪਣੇ ਆਪ ਨੂੰ ਯਾਦ ਦਿਵਾਇਆ ਕਰੋ ਸਵੇਰੇ ਯਾਦ ਦਿਵਾਇਆ ਕਰੋ ਸ਼ਾਮ ਨੂੰ ਯਾਦ ਦਿਵਾਇਆ ਕਰੋ ਜਦੋਂ ਮੌਕਾ ਮਿਲਦਾ ਯਾਦ ਦਿਵਾਇਆ ਕਰੋ ਕਿ ਮੈਂ ਭੀੜ ਦਾ ਹਿੱਸਾ ਨਹੀਂ ਬਣਨਾ ਹੈਗਾ ਮੇਰੀ ਇੱਕ ਆਇਡੈਂਟੀਟੀ ਹੋਊਗੀ ਮੇਰੀ ਇੱਕ ਐਗਜ਼ਿਸਟੈਂਸ ਹੋਊਗੀ ਤੇ ਮੇਰੀ ਇੱਕ ਪਹਿਚਾਨ ਹੋਊਗੀ ਐਂਡ ਫॉर दैट persons like me for that the persons in the teachers in your college they are there to help you ਅੱਜ ਜਿਹੜਾ ਮੈਂ ਤੁਹਾਡੇ ਕੋਲ ਲੈਕਚਰ ਦੇਣਾ ਨਾ ਇਹ ਲੈਕਚਰ ਮੈਂ ਤੁਹਾਨੂੰ ਸਿਰਫ ਇਸ ਕਰਕੇ ਨਹੀਂ ਦੇਣਾ ਹੈਗਾ ਦੈਟ ਚਲੋ ਜੀ ਆਪਾਂ ਲੈਕਚਰ ਰੱਖ ਲੈਂਦੇ ਆ ਚਲੋ ਜੀ ਆਪਾਂ ਕਿਸੇ ਨੂੰ ਬੁਲਾ ਲੈਂਦੇ ਆ ਇਫ you listen to me this lecture can change your life forever. I do not believe in very big things. I do not believe कि मैंने जे 100 बंदा सुनता पिया या 200 बंदा सुनता पिया तो मैं सारे 200 बंदियां दी जिंदगी बदल जाऊंगा. I can't do it. But even if 10 people, even if 5 people follow what I say, you see, I go to different colleges, I go to different institutions, and I have this habit of interacting with youngsters like you. मैं हर जगह ते जाके ये कहना हुना कि मैनू इस गल दी कोई प्रॉब्लम नहीं है कि मैनू 500 बंदा सुनता पिया हॉल दे विच मैनू 1000 बंदा सुनता पिया यूट्यूब ते that is not important for me. The important thing is even if I am able to change the life of 5 people, I have done with the day. That's the big achievement for me. And I promise you that by the time I finishes this lecture, there will be more than 5 people willing to follow what I'll share in next 40-50 minutes with you. That's very important. ਆਪਾਂ ਕੀ ਕਰਨਾ ਨਾ ਆਪਾਂ
ਕੁਝ ਕਰਕੇ ਦਿਖਾਉਣਾ। ਔਰ ਜਦੋਂ ਆਪਾਂ ਕੁਝ ਕਰਕੇ ਦਿਖਾਉਣਾ, ਉਹਦੇ ਵਿੱਚ ਆਪਾਂ ਨੂੰ ਇੱਕ ਸਕੈਡਿਊਲ ਨੂੰ ਫੋਲੋ ਕਰਨਾ ਪਊਗਾ, ਇੱਕ ਟਾਈਮ ਟੇਬਲ ਨੂੰ ਫੋਲੋ ਕਰਨਾ ਪਊਗਾ। So let us start with some of the basic questions, some of the very basic questions. ਬਿਲਕੁਲ ਤੁਹਾਡੀ ਲੈਂਗੁਏਜ ਦੇ ਵਿੱਚ, ਬਿਲਕੁਲ ਜਿਵੇਂ ਰੋਜ਼ ਬੱਚੇ ਆ ਕੇ ਮੈਨੂੰ ਪੁੱਛਦੇ ਆ, ਉਹਨਾਂ ਦੇ ਪੇਰੈਂਟਸ ਆ ਕੇ ਪੁੱਛਦੇ ਆ। let me tell you, I've been associated with IAS department for last 18 years. ਮੈਂ 2002 ਦਾ IAS ਦੇ ਬੱਚਿਆਂ ਨੂੰ ਪੜਾਉਣਾ। ਔਰ ਮੈਂ ਤੁਹਾਡੀ ਛੋਟੀ ਜਿਹੀ ਨੌਲੇਜ ਲਈ ਦੱਸ ਦਿਆਂ ਕਿ our success rate is very high. The students who have cleared IAS, the students who have cleared TCS and other exams, there is a long list of students. ਹਰ ਵਾਰੀ ਇਹ ਸਵਾਲ ਮੈਨੂੰ ਵਾਰੀ ਪੁੱਛਿਆ ਜਾਂਦਾ ਹੁੰਦਾ ਹੈ ਕਿ ਜੀ ਤੁਸੀਂ ਨਾਮ ਤਾਂ ਦੱਸ ਦਿਓ, ਥੋੜੇ ਜਿਹੇ ਬੰਦਿਆਂ ਦਾ ਬਾਰੇ ਤਾਂ ਦੱਸ ਦਿਓ ਵੀ ਜਿਹੜੇ ਕਲੀਅਰ ਕਰਕੇ ਆਇਆ। So I'm not going into that today because I do not have the privilege of lot of time. So I'm talking in the very proper manner in which most of your questions will be answered, because I face these questions on daily basis. हर रोज मैनू ये सवाल पूछे जाने। और पहला सवाल मैनू की पूछा जाता है कि जी IAS बनने लिए टाइम कितना लगता। And when you look at the interviews available of those who have cleared the exams, ਉਹ ਕਈ ਵਾਰੀ many times they say ਕਿ ਜੀ ਅਸੀਂ ਤਾਂ ਸਾਲ ਪੜ੍ਹੇ ਜੀ, ਅਸੀਂ 1.5 ਸਾਲ ਪੜ੍ਹੇ ਜੀ, and we were able to clear the exam. Now that is not the fact. The minimum time period required to clear the civil services exam is 2 to 3 years. And in some cases, it even go to 5 to 7 years. If you think you can clear this exam in 1 year, I haven't met a person in my life in last 20 years who have cleared this exam in 1 year. It is not possible. This is the biggest challenge that comes when you prepare for this exam. Do you have patience? Or the right word is, do you have perseverance for 3 years? क्या आप तैयार हो 3 साल के लिए? क्या आप 3 साल एक पेपर की तैयारी करोगे और उसके बाद भी आपको कोई गारंटी नहीं है कि वो पेपर निकल जाएगा? That is the biggest challenge. What happens is students comes to us, बड़े ਉਹਨਾਂ ਨੂੰ ਚਾਹ ਹੁੰਦਾ ਹੈ, ਬੜੇ ਉਹ ਖੁਸ਼ ਹੁੰਦੇ ਆ, ਬੜੇ ਉਹ ਐਕਸਾਈਟਡ ਹੁੰਦੇ ਆ, ਸਾਨੂੰ ਜੀ IPS ਬਣਾ ਦਿਓ। ਮੈਂ ਕਈ ਵਾਰ ਹੱਸਦਾ ਹੁੰਦਾ ਜਦੋਂ ਮੇਰੇ ਕੋਲ ਆ ਕੇ ਇਹ ਗੱਲ ਕਹਿੰਦੇ ਆ। You see, when I interact with them, when I conduct their interviews, sir, मैं ना IPS बनना जी, मैं ना SSP बनना जी, मैं ना जी DC बनना जी, ਇਹ ਮੇਰੀ ਜ਼ਿੰਦਗੀ ਦਾ ਨਾ ਜੀ ਬਹੁਤ ਵੱਡਾ ਏਮ ਹੈ ਜੀ। ਮੈਂ ਬਹੁਤ ਵਾਰੀ ਹੱਸਦਾ ਹੁੰਦਾ ਵੀ ਇਹਨਾਂ ਨੂੰ ਇਸ ਕੰਸੈਪਟ ਦਾ ਮਤਲਬ ਹੀ ਨਹੀਂ ਪਤਾ ਹੈਗਾ। But again, I'm willing to help them. It take minimum 2 to 3 years. When you follow a rigorous schedule for 3 years or for at least 2 years, if you want to clear this exam. Is IAS a exam of your intelligence? ਇਹ ਮੈਨੂੰ ਦੂਜਾ ਸਵਾਲ ਪੁੱਛਿਆ ਜਾਂਦਾ। ਇਹ ਮੈਂ ਚਾਹੂੰਗਾ ਕਿ ਤੁਸੀਂ ਇਸ ਪੁਆਇੰਟ ਨੂੰ ਥੋੜਾ ਜਿਹਾ ਧਿਆਨ ਨਾਲ ਸੁਣੋ, because I still feel कि a lot of students in Mata Gujri College, they come from the rural backgrounds, they come from nearby areas. ਤਾਂ ਉਹ ਬੱਚਿਆਂ ਨੂੰ ਕਈ ਵਾਰੀ ਥੋੜਾ ਜਿਹਾ ਉਹਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਹੈ ਕਿ those who are studying in the urban areas or those who are studying probably in Chandigarh, in convent schools, in CBSE school, in ICSE schools, they are far better placed than us. No. Now let me give a very clear, candid reply. और ਇਹਨੂੰ ਤੁਸੀਂ ਧਿਆਨ ਨਾਲ ਸਾਰੇ ਸੁਣ ਲਿਓ। IAS is not the test of your intelligence. Yes, intelligence matters. But if you say that intelligence is number 1 parameter, it is not number 1 parameter. मैं ਹੁਣ ਤੁਹਾਨੂੰ ਡਾਟਾ ਦਊਂਗਾ। ਮੈਨੇਜਮੈਂਟ ਦਾ ਮੈਂ ਬੰਦਾ, I also teach international business. ਕੋਈ ਗੱਲ ਮੈਂ ਬਿਨਾਂ ਡਾਟੇ ਤੋਂ ਨਹੀਂ ਕਰਦਾ ਹੈਗਾ। और मेरा डाटा कदे भी borrowed डाटा नहीं होता हैगा। I collect data myself so that I can stand strongly and share that data. एक काम असी IAS सेंटर ਦੇ ਵਿੱਚ ਕੀ ਕਰਦੇ ਆ ਕਿ ਅਸੀਂ ਐਨਾਲਾਈਜ਼ ਕਰਦੇ ਆ ਸਾਰਾ ਡਾਟਾ, ਪਿਛਲਾ ਸਾਰਾ ਡਾਟਾ ਐਨਾਲਾਈਜ਼ ਕਰਦੇ ਆ। ਜਿਵੇਂ 10 ਦਿਨ ਪਹਿਲਾਂ ਨਵਾਂ ਡਾਟਾ ਆਇਆ ਕਿ ਅਕਤੂਬਰ 2020 ਦੇ ਵਿੱਚ
पिछले साल का रिजल्ट आया, पिछले साल का सॉरी रिजल्ट नहीं आया, इस साल ਜਿਹੜੇ ਬੱਚੇ ਪ੍ਰੀਲਿਮਸ ਦੇ ਵਿੱਚ ਆਏ ਉਹਨਾਂ ਦਾ ਰਿਜ਼ਲਟ ਆਇਆ। ਅਰਾਊਂਡ 9 ਲੱਖ ਸਟੂਡੈਂਟਸ appeared in the prelims in October 2020, ਆ 15 ਦਿਨ ਪਹਿਲਾਂ ਦੀ ਗੱਲ ਹੈ, ਰਾਈਟ। ਹੁਣ ਉਹਨਾਂ ਦੇ ਵਿੱਚੋਂ 1800 2000 2100 ਬੱਚਾ ਹੈ ਜਿਹੜਾ ਮੇਨ IAS ਔਰ ਅਲਾਈਡ ਸਰਵਿਸਿਜ਼ ਦੇ ਵਿੱਚ ਸਿਲੈਕਟ ਹੋਊਗਾ। And when we look at the intelligence factor, when we look at how many marks the previous toppers have achieved, because we are regularly in contact with them, we collect the data, we collect the information, we collect their experiences, we collect their views so as to share with youngsters like you. IAS ਦੇ ਵਿੱਚ ਕਦੇ ਕਿਸੇ ਬੱਚੇ ਦੇ 50% ਤੋਂ ਨੰਬਰ ਨਹੀਂ ਆਏ। Even the topper of the IAS have no idea about 50% of the things being asked to them. किन्ना topper ਦੇ numbers ਆਉਣੇ ਆ? 48%, 49%। ਹੱਦ ਤੋਂ ਹੱਦ ਕਿਤੇ rare case ਦੇ ਵਿੱਚ ਹੁੰਦਾ that they have 50% total marks obtained after clearing the IAS। ਤੁਸੀਂ PCS ਦਾ ਪੇਪਰ ਚੱਕ ਕੇ ਦੇਖ ਲਓ, PCS ਦੇ ਵਿੱਚ ਤੁਸੀਂ ਨੰਬਰਾਂ ਦੀ ਲਿਸਟ ਦੇਖ ਲਓ। So what it means is, it is not the test of your intelligence. It is the test of your perseverance. 9 ਲੱਖ ਬੱਚਾ appear ਹੋਇਆ, 9 ਲੱਖ ਦੇ ਵਿੱਚੋਂ 1200 2200 2000 ਬੱਚਾ ਨਿਕਲੂਗਾ, ਔਰ ਇਹ 2200 2000 ਉਹ ਬੱਚਾ ਹੋਊਗਾ ਜਿਹੜਾ ਪਿਛਲੇ 3-4 ਸਾਲਾਂ ਤੋਂ ਇਸ ਚੀਜ਼ ਦੇ ਮਗਰ ਪਿਆ ਹੋਊਗਾ, relentless hoga that I have to clear this exam. He can be an average student, he can be an intelligent student, he can be a mediocre student, he can be from urban background, he can be from rural background, he can be from a big city like Bangalore, New Delhi, he can be from a very remote city called Mansa from Punjab. And if you go and ask that kid, boy or a girl, that ਤੂੰ ਯਾਰ ਮਾਨਸੇ ਦੇ ਵਿੱਚ ਬੈਠਾ ਹੈ ਤੇ ਤੂੰ IAS ਦਾ ਪੇਪਰ ਕਿਵੇਂ ਕਲੀਅਰ ਕਰ ਲਿਆ, the answer given, the most usual answer will be given to you is ਕਿ ਜੀ ਮੈਂ ਪਿਛਲੇ 3 ਸਾਲਾਂ ਤੋਂ ਇਸ ਪੇਪਰ ਦੇ ਪਿੱਛੇ ਪਿਆ ਹੋਇਆ। ਜੇ ਤੁਸੀਂ ਪੰਜਾਬੀ ਦੇ ਵਿੱਚ ਗੱਲ ਕਰੋਗੇ ਨਾ, ਹੱਥ ਧੋ ਕੇ ਪਿੱਛੇ ਪੈਣਾ। ਇੰਗਲਿਸ਼ ਦੇ ਵਿੱਚ ਅਸੀਂ we used to call it as perseverance, ਕਿ ਤੁਸੀਂ ਡਟ ਗਏ, ਤੁਸੀਂ ਇੱਕ ਲਗਨ ਲਾ ਲਈ, ਤੁਸੀਂ ਇੱਕ ਤਪੱਸਿਆ ਕਰਨ ਲੱਗ ਗਏ ਕਿ ਮੈਂ ਇਹ ਪੇਪਰ ਕਲੀਅਰ ਕਰਨਾ। ਸੋ ਦਿਸ ਇਜ਼ ਨਾਟ ਦ ਟੈਸਟ ਆਫ ਯਰ ਇੰਟੈਲੀਜੈਂਸ। ਜੇ ਤੁਸੀਂ 3 ਸਾਲ ਲਗਾਤਾਰ ਇੱਕ ਸਕੈਡਿਊਲ ਨੂੰ ਫੋਲੋ ਕਰਕੇ ਇਸ ਪੇਪਰ ਦੀ ਤਿਆਰੀ ਕਰੋਗੇ, ਮੇਰੇ ਤੋਂ ਕਿਸੇ ਦਿਨ ਆ ਕੇ ਪੰਜਾਬੀ ਯੂਨੀਵਰਸਿਟੀ 'ਚ ਇਨ ਰਾਈਟਿੰਗ ਲੈ ਜਿਓ ਕਿ ਤੁਹਾਡਾ ਪੇਪਰ ਕਲੀਅਰ ਹੋ ਜਾਊਗਾ, ਇਨ ਰਾਈਟਿੰਗ ਲੈ ਜਿਓ ਮੇਰੇ ਤੋਂ। ਲੇਕਿਨ what happens is 100 students starts, and by the time the 3rd year comes, there are hardly 10 or 15 left. 85-90% dropout rate है कि बच्चे तैयारी करना छोड़ देने हैं, बच्चों को ये लगता है कि it is very difficult, बच्चों को ये लगता है कि it is not possible for us, या आजकल जड़ियां थोड़े लाइफ दे विच इन्नियां ज़्यादा distractions चल दी हैं कि थोनू ये लगता है कि यार कैनेडा जाना ज़्यादा सौखा है या फलाना काम करना ज़्यादा सौखा है, and you usually say कि ला IAS बन के की करना। So I am not here looking for the 90 students. I am here to look for those 10 out of 90 ਜਿਹੜੇ ਖੜਨਗੇ ਇੰਨਾ ਟਾਈਮ, ਜਿਹੜੇ ਇੰਨੀ ਦੇਰ ਤਿਆਰੀ ਕਰਨਗੇ। ਐਂਡ ਆਈ ਵਿਸ਼ ਕਿ ਤੁਹਾਡੇ ਚੋਂ ਜਿਹੜਾ ਵੀ ਸਿਵਲ ਸਰਵੈਂਟ ਬਣਨਾ ਚਾਹੁੰਦਾ ਹੈ ਉਹ ਇਹ ਆਪਣੇ ਆਪ ਨਾਲ ਪ੍ਰੋਮਿਸ ਕਰਕੇ ਚੱਲੇ that I'm going to follow this schedule, because I do not want to be part of that 90. I want to be part of that 10 or 12 or 15 kids who have finally decided that he is going to clear that exam. ਇਹੀ ਗੱਲ ਮੈਂ ਤੁਹਾਡੇ ਨਾਲ ਸਟਾਰਟ ਦੇ ਵਿੱਚ ਕੀਤੀ ਸੀ, ਇਹੀ ਗੱਲ ਮੈਂ ਤੁਹਾਡੇ ਨਾਲ ਹੁਣ ਕਰਦਾ ਪਿਆ, ਇਹੀ ਗੱਲ ਮੈਂ ਉਦੋਂ ਕਰੂੰਗਾ when I'll packing it up. The second question is, how many hours do we study? Sir, मैं 14 ਘੰਟੇ ਪੜ੍ਹਾ, ਸਰ ਮੈਂ 16 ਘੰਟੇ ਪੜ੍ਹਾ, ਸਰ ਮੈਂ ਕਿੰਨੇ ਘੰਟੇ ਪੜ੍ਹਾ। ਤੇ ਸਰ ਜਦੋਂ ਮੈਂ ਲੋਕਾਂ ਦੀਆਂ ਇੰਟਰਵਿਊਜ਼ ਦੇਖੀਆਂ ਜੀ, ਉਹਦੇ 'ਚ ਉਹਨਾਂ ਨੇ ਕਿਹਾ ਕਿ ਜੀ ਮੈਂ ਤਾਂ 18 ਘੰਟੇ ਵੀ ਪੜ੍ਹਦਾ ਹੁੰਦਾ ਸੀ 24 ਘੰਟੇ 'ਚੋਂ। Is it possible to study for 18 hours out of 24 hours for 3 years in continuity? That is not possible. ਇਹਦਾ ਜਵਾਬ ਕੀ ਹੈ ਇਸ ਗੱਲ ਦਾ?
इस गल का सिंपल एक जवाब है कि थोड़ी एबिलिटी की है। तुसी अज तो स्टार्ट करना है, आधा घंटा रोज लाउण लग जाओ। मैं ना मतलब आई एम अ काइंड ऑफ पर्सन हु टॉक्स in a very reliable manner, who will identify with you, क्योंकि सारा दिन मैं की करदा, मैं थोड़े वर्गे बच्चों नाल मिक्स अप होना, थोड़े वर्गे बच्चों नाल इंटरैक्ट करदा, और मैं उन्हां लोकां नाल भी इंटरैक्ट करदा जिहड़े IAS बन चुके हैं, जिहड़े IAS बन के किते SDM लगे हुए हैं, किते डेप्यूटी कमिश्नर लगे हैं। दैट इज आल्सो अ पार्ट ऑफ माई जॉब। One important part of my job is that I regularly bring in the serving IAS and other allied officers to my center, ताकि वो मेरे बच्चों ਨਾਲ इंटरैक्ट ਕਰਨ, ਉਹਨਾਂ ਨੂੰ ਦੱਸਣ ਕਿ ਅਸੀਂ ਕਿਵੇਂ ਉੱਥੇ ਤੱਕ ਪਹੁੰਚ ਗਏ, so that my kids can identify with those। ਔਰ ਉੱਥੇ ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿੰਨੇ ਘੰਟੇ ਪੜ੍ਹਨਾ ਹੈ, it depends upon your ability। ਕਿਸੇ ਬੱਚੇ ਦੀ ਇੰਨੀ ਕੈਪੇਬਿਲਿਟੀ ਹੁੰਦੀ ਹੈ ਕਿ ਉਹ 2 ਘੰਟੇ ਪੜ੍ਹ ਕੇ ਬਾਕੀਆਂ ਦੇ ਬਰਾਬਰ ਸਾਰੇ ਦਿਨ ਦਾ ਕੰਮ ਕਰ ਸਕਦਾ, ਤਾਂ ਉਹਨੂੰ 14 ਘੰਟੇ ਪੜ੍ਹਨ ਦੀ ਥੋੜੀ ਲੋੜ ਹੈ। ਕੋਈ ਸਲੋ ਰਨਰ ਹੁੰਦਾ, ਕਿਸੇ ਨੂੰ 4 ਘੰਟੇ ਵੀ ਲੱਗ ਸਕਦੇ ਆ, ਕਿਸੇ ਨੂੰ 6 ਘੰਟੇ ਵੀ ਲੱਗ ਸਕਦੇ ਆ, ਬਟ ਡੈਫੀਨੇਟਲੀ 16 ਘੰਟੇ 14 ਘੰਟੇ 18 ਘੰਟੇ ਪੜ੍ਹਨ ਦੀ ਲੋੜ ਨਹੀਂ ਪੈਂਦੀ ਹੈ। ਐਬਸੋਲੂਟਲੀ ਨਾਟ। ਸੋ it depends upon your ability, it depends upon how quickly you pick up the things। ਤੁਸੀਂ ਅੱਜ ਤੋਂ ਆਪਣੇ ਆਪਣਾ ਵਾਅਦਾ, ਕੱਲ ਤੋਂ ਵਾਅਦਾ ਕਰੋ, ਮਹੀਨੇ ਬਾਅਦ ਵਾਅਦਾ ਕਰੋ ਕਿ ਮੈਂ IAS ਦੀ ਤਿਆਰੀ ਸ਼ੁਰੂ ਕਰਨੀ ਹੈ, ਤੇ ਤੁਸੀਂ ਮੇਰੇ ਵਰਗੇ ਬੰਦੇ ਨੂੰ ਆ ਕੇ ਪੁੱਛੋ ਕਿ ਸਰ ਕਿੰਨਾ ਟਾਈਮ ਪੜਿਆ ਕਰੇ, ਮੈਂ ਕਹੂੰਗਾ ਯਾਰ ਅੱਧੇ ਘੰਟੇ ਤੋਂ ਸ਼ੁਰੂ ਕਰ ਲੈ, ਸਟਾਰਟ ਫਰਮ ਹਾਫ ਐਨ ਆਵਰ, ਹੌਲੀ ਹੌਲੀ ਇਹਨੂੰ ਇਨਕਰੀਜ਼ ਕਰਨ ਲੱਗ ਜਾਓ। And if you can put 4 hours, even 4 hours sincerely in 24 hours, that is enough, that is enough। क्योंकि जिमें जिमें तुसी एग्जाम दे नेड़े जाओगे, obviously थोनू आप नू लगन लगूगी, you will have this kind of a temperament कि हुन मैं ये 2 घंटे 3 घंटे 4 घंटे नू increase करा। That is not a difficult thing to do। So definitely I'm not asking for 14 hours or 12 hours, I'm asking for a very less number of hours। This is the third important question। पहला क्वेश्चन मैं थोनू जवाब दिता, is it for only intelligent guys? No। Second question मैं थोनू अगे थोड़े रखिया, how many years? I made it clear you need to prepare for 2 to 3 years, in some cases even more than 3 years। Third question ਦਾ ਮੈਂ ਥੋनू जवाब दिता कि मैं रोज कितना पढ़ना। It depends upon your ability। Slowly ਤੁਸੀਂ increase ਕਰੋਗੇ, no problem, you can start with half an hour, absolutely no problem। ਹੁਣ ਚੌਥਾ important ਸਵਾਲ, from where to start? From where to start? मैं ਅੱਜ ਤੱਕ ਕਦੇ ਸਿਵਲ ਸਰਵਿਸਿਜ਼ ਬਾਰੇ ਨਹੀਂ ਸੋਚਿਆ, ਮੈਨੂੰ ਸਿਲੇਬਸ ਦਾ ਨਹੀਂ ਪਤਾ, ਮੈਨੂੰ ਪੇਪਰ ਦੇ ਪੈਟਰਨ ਦਾ ਨਹੀਂ ਪਤਾ, ਮੈਨੂੰ ਕੁਝ ਨਹੀਂ ਪਤਾ, ਪਰ ਮੇਰੇ ਦਿਲ ਦੇ ਵਿੱਚ ਇੱਕ ਇੱਛਾ, ਮੇਰੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਹੁੰਦਾ that I have to become civil servant। ਇੱਕ ਬੰਦਾ ਆਇਆ, ਉਹਨੇ ਆ ਕੇ ਕਿਹਾ ਕਿ ਭੀੜ ਦਾ ਹਿੱਸਾ ਨਹੀਂ ਬਣਨਾ। ਇੱਕ ਬੰਦਾ ਆ ਕੇ ਉਹਨੇ ਆ ਕੇ ਕਿਹਾ ਕਿ ਜ਼ਿੰਦਗੀ ਇੱਕ ਵਾਰੀ ਮਿਲਦੀ ਹੈ, ਔਰ ਮੈਨੂੰ ਉਹ ਗੱਲਾਂ ਪਿੰਚ ਕੀਤੀਆਂ, ਐਂਡ ਫਾਈਨਲੀ ਆਈ ਡਿਸਾਈਡਡ that I have to become something in my life। ਮੇਰੀ ਕੋਈ ਆਇਡੈਂਟੀਟੀ ਹੋਣੀ ਚਾਹੀਦੀ ਹੈ, ਮੈਂ ਕੋਈ ਇੰਪੋਰਟੈਂਟ ਬੰਦਾ ਬਣਨਾ। ਐਂਡ if that guy pinched me, so from where did I start? From where do I start? मैं कित्थों start करा? How should I start preparing for this exam? कि मैं चंडीगढ़ किसी अकेडमी नहीं ज्वाइन करा, कि मैं पंजाबी यूनिवर्सिटी IAS सेंटर दे विच आवां, मैं कित्थे जावां, मैं कित्थों शुरू करा? You need to go nowhere, absolutely nowhere। All you have to do is you first have to take a decision। The decision has to be very clear to you कि हाँ मैं सिविल सर्वेंट बनना। क्योंकि मैं थोनू ये भी दसूंगा कि जो तुसी सिविल सर्विसेज की तैयारी करते हो ना, थोड़ी प्लान बी भी विच ही आ जाती है, थोड़ी प्लान सी भी विच आ जाती है। जो मैनेजमेंट के स्टूडेंट्स मैनू सुनते पे हैं या BBA के स्टूडेंट्स मैनू सुनते पे हैं, उन्होंने पता होगा प्लान बी की हुंदा ते प्लान सी की हुंदा, वो भी विच आ जाऊगी। I read the interview of a young girl जिहड़ी पिछले साल जिन्हें टॉप किया सी। She was a girl from Haryana। She topped IAS exam last year। और मैं थोनू एक और शेयर गल करा, she was a mother of a baby। After marriage, after having a kid, she decided कि मैं हरियाणे दे विच आ जिंदगी नहीं जीनी जो मेरी हैगी, मैं भीड़ दा हिस्सा नहीं बनना हैगा। She got guidance,
and she cleared the exam of IAS. She rather topped the exam of IAS. So when you read about those guys, when you read about those people, ਉਹ ਕੀ ਕਹਿੰਦੇ ਆ, मैं बहुत बारी अपनी क्लास ਦੇ ਵਿੱਚ कहना हुन्ना कि मैं तो दुनिया को जानने निकला था. I have this hunger to know about the world. कि रब ने एक बारी जिंदगी दी है यार, मैनू सारी दुनिया बारे पता होना चाहिए, मैनू हिंदुस्तान बारे पता होना चाहिए, मैनू एशिया बारे पता होना चाहिए, मैनू यूरोप बारे पता होना चाहिए, मैनू सारी दुनिया बारे पता होना चाहिए. Let me collect the information about this world because I have got only one life. और जदों मैं दुनिया बारे जानने निकला, मेरे को इतनी इंफॉर्मेशन मेरे पास इकट्ठी हो गई that I attempted an exam of IAS and I cleared that exam. कोई इंटेलिजेंस की गल नहीं, कोई स्ट्रेस की गल नहीं, कोई 16 घंटे पढ़न की गल नहीं. ये थोनू वो बंदा कह रहा जिहड़ा 20 साल तो ही काम करता पिया. सिर्फ एक हंगर होनी चाहिए है. जदों जिहड़ी इंफॉर्मेशन मैं जिथों भी सीख सका, मैनू हंगर होनी चाहिए है. You see, कदे मैं तलवंडी साबो ट्रैवल करता हुंदा सी ते सवेरे सवेरे जदों तुसीं बस दे विच जांदे हुंदे सी ना, थोनू न्यूज़पेपर नहीं कई बार मिलता हुंदा सी. मेरे नाल दे जिहड़े बंदे हुंदे सी ना, मैनू कहंदे हुंदे सी यार तेरे हत्थ 'च जे लिफाफा हुंदा ना, तू लिफाफे नू भी पढ़न लग जाना, तैनू लिफाफे दे विच की नज़र आउंदा. उन्हां दिनां दे विच ना इन्ना प्लास्टिक दे लिफाफे नहीं हुंदे सी, पेपर दे लिफाफे ज़्यादा हुंदे सी. एंड they used to ask me कि तू लिफाफे दे उत्ते की पढ़दा हुंदा. मैं कहा यार लिफाफे दे उत्ते कुछ तां प्रिंट होया होया ना, कुछ तां छपया होया ना लिफाफे ते. लेट मी सी जे मैं ये लिफाफे दे तो ही कोई चीज़ पढ़ ला, वैसे तो मैं बस दे विच बैठा, मैं होर तां कुछ कर नहीं सकदा हैगा. This hunger has to be there. How many newspapers, the very very basic issue जिहदे तो मैं अजकल शुरू कीती करनी चाहूँगा, सब तो पहला अखबार पढ़ने शुरू करो. अज तो ही अखबार पढ़ने शुरू करो. एंड विच न्यूज़पेपर, किन्ने न्यूज़पेपर पढ़ने हैं, किन्नी देर न्यूज़पेपर पढ़ने हैं, दैट इज नॉट इंपॉर्टेंट. अपने आप नाल एक प्रॉमिस करो, शायद इस दुनिया दे विच सब तो सस्ती चीज़ की है न्यूज़पेपर. 3 या 4 रुपए का एक न्यूज़पेपर आ जाता. ऑब्वियसली आई विल नॉट बी आस्किंग यू टू कि तुसी कोई पंजाबी दे न्यूज़पेपर पढ़ो. जे तुहानू इंग्लिश की प्रॉब्लम है, कम्युनिकेशन की प्रॉब्लम है, यू कैन रीड अ लिटिल बिट अबाउट पंजाबी न्यूज़पेपर. 1 महीना पंजाबी का न्यूज़पेपर पढ़ लो, लेकिन उस तो ज़्यादा नहीं पढ़ सकते. Then eventually you have to shift to Tribune. And which is the best newspaper in the market to prepare for IAS exam? The best newspaper is not the Hindu. मैनू अज तक कोई बंदा नहीं है जो IAS मिला जिहड़ा कहंदा मैं हिंदू पढ़ के वो पढ़ गया. हिंदू एक बहुत ज्यादा लेंथी न्यूज़पेपर है. हिंदू नू मैं न्यूज़पेपर नहीं कहंदा हुंदा, हिंदू एक बुक है जिहड़ी रोज आंदी है. थोड़ी कैपेबिलिटी है, तुसीं हिंदू पढ़ लो. स्टार्ट फ्रॉम द ट्रिब्यून, शिफ्ट टू the best newspaper available, Indian Express. 4 रुपए का आंदा, 4.5 रुपए का आंदा, 5 रुपए का आंदा, थोड़ी लाइब्रेरी दे विच भी आंदा होगा. जे तुसी ओदा ई वर्जन अपने स्मार्टफोन ते पढ़ सकते हो, गो फॉर इट. न्यूज़पेपर पढ़ना शुरू करो. एंड व्हाट इज द बेस्ट टाइम टू रीड द न्यूज़पेपर? देयर इज नो टाइम, नो बेस्ट टाइम टू रीड द न्यूज़पेपर. ਤੁਹਾਨੂੰ ਸਵੇਰੇ ਟਾਈਮ ਮਿਲਦਾ ਸਵੇਰੇ ਪੜ੍ਹ ਲਓ, ਦੁਪਹਿਰੇ ਟਾਈਮ ਮਿਲਦਾ ਦੁਪਹਿਰੇ ਪੜ੍ਹ ਲਓ. ਰਾਤ ਨੂੰ 11 ਵਜੇ ਸੌਣ ਤੋਂ ਪਹਿਲਾਂ ਤੁਹਾਨੂੰ ਯਾਦ ਆਇਆ ਕਿ ਮੈਂ ਅੱਜ ਨਿਊਜ਼ਪੇਪਰ ਨਹੀਂ ਪੜ੍ਹਿਆ, ਅੱਧਾ ਘੰਟਾ ਉਦੋਂ ਨਿਊਜ਼ਪੇਪਰ ਪੜ੍ਹ ਲਓ. ਉਸ ਤੋਂ ਬਾਅਦ ਸੌਂ ਜਾਓ, ਨੋ ਪ੍ਰੋਬਲਮ. ਅਗਲੇ ਦਿਨ ਸਵੇਰੇ ਫਿਰ ਨਿਊਜ਼ਪੇਪਰ ਆ ਜਾਊਗਾ. ਜਦੋਂ ਟਾਈਮ ਮਿਲਦਾ ਹੈ, ਇਹ ਇੱਕ ਨਾ ਮਿਥ ਬਣੀ ਹੋਈ ਹੈ ਕਿ ਜੀ अर्ਲੀ ਮਾਰਨਿੰਗ ਉੱਠਣਾ ਹੈ ਤੇ ਜੀ ਸਵੇਰੇ ਉੱਠ ਪੇਪਰ ਹੈ ਜੀ. ਜੇ ਸਵੇਰੇ ਨਿਊਜ਼ਪੇਪਰ ਨਹੀਂ ਪੜ੍ਹਿਆ ਉਸ ਤੋਂ ਬਾਅਦ ਤਾਂ ਨਿਊਜ਼ਪੇਪਰ ਪੜ੍ਹਨ ਦਾ ਕੋਈ ਫਾਇਦਾ ਹੀ ਨਹੀਂ ਹੈ. ਦੈਟ ਇਜ਼ ਅ ਰੋਂਗ ਮਿਥ. न्यूज़पेपर पढ़ना है, सौन तो पहला न्यूज़पेपर पढ़ना. और नहीं समझ आऊगा दूसरे दिन कोशिश करो, नहीं समझ आऊगा तीसरे दिन कोशिश करो. आई प्रॉमिस यू थोड़ी इंग्लिश भी इंप्रूव हो जाऊगी. वैसे तो फेसबुक ने, व्हाट्सएप ने थोड़ी इंग्लिश बहुत इंप्रूव करती. सो आई एम नॉट द पर्सन हु विल से कि फेसबुक ते जाना बंद कर दो या व्हाट्सएप ते देखो, जो मर्जी करो. मैनू थोड़ी लाइफ दे 24 घंटिया तो मतलब नहीं हैगा. What I am trying to focus is probably on 1 hour of your life. ਤੁਸੀਂ 1 ਘੰਟਾ ਵੀ ਜੇ ਮੇਰੀ ਐਡਵਾਈਸ ਨੂੰ ਫੋਲੋ ਕਰਦੇ ਹੋ, ਸਿਰਫ 1 ਘੰਟਾ ਨਹੀਂ ਕਰ ਸਕਦੇ, ਅੱਧਾ ਘੰਟਾ ਐਡਵਾਈਸ ਨੂੰ ਫੋਲੋ ਕਰ ਲਓ. ਅੱਧਾ ਘੰਟਾ ਜੇ ਤੁਸੀਂ ਉਸ ਐਡਵਾਈਸ ਨੂੰ ਫੋਲੋ ਕਰਦੇ ਹੋ, ਵਿਦਿਨ ਅ ਕਪਲ ਆਫ ਵੀਕਸ ਤੁਹਾਨੂੰ ਪਤਾ ਹੀ ਨਹੀਂ ਲੱਗੂਗਾ ਉਹ ਅੱਧੇ ਘੰਟੇ ਦਾ 1 ਘੰਟਾ ਕਿਵੇਂ ਹੋ ਜਾਊਗਾ, 1 ਘੰਟੇ ਦੇ 2 ਘੰਟੇ ਕਿਵੇਂ ਹੋ ਜਾਣਗੇ. ਤੁਹਾਨੂੰ ਇੱਕ ਲਗਨ ਲੱਗ ਜੂਗੀ, ਤੁਹਾਡੇ ਅੰਦਰ ਹੋ ਜੂ. And start with the newspapers.
ਸਭ ਤੋਂ ਪਹਿਲਾ ਕੰਮ ਜਿਹੜਾ ਆਪਾਂ ਕਰਨਾ ਹੈ, ਆਪਾਂ ਨਿਊਜ਼ਪੇਪਰ ਪੜ੍ਹਨੇ ਸ਼ੁਰੂ ਕਰ ਦੇਣਾ। ਅੱਜ ਤੋਂ ਸ਼ੁਰੂ ਕਰ ਸਕਦੇ ਹੋ, ਅੱਜ ਤੋਂ ਕਰ ਦਿਓ। ਹਫਤੇ ਬਾਅਦ ਸ਼ੁਰੂ ਕਰਨਾ, ਹਫਤੇ ਬਾਅਦ ਕਰ ਲਓ। ਟੇਕ ਯੋਰ ਟਾਈਮ। I have to prepare for this exam. Once you start doing that, your knowledge will leap like anything. ਤੁਸੀਂ ਆਪਣੀ ਫੈਮਿਲੀ ਦੇ ਵਿੱਚ ਬੈਠ ਕੇ ਗੱਲ ਕਰਿਆ ਕਰੋਗੇ ਕਿ ਤੁਹਾਨੂੰ ਪਤਾ ਹੈ ਉਹ ਫਲਾਣੀ ਚੀਜ਼ ਕਿਵੇਂ ਹੋਈ, I have the answer to that question. ਤੁਸੀਂ ਆਪਣੇ ਫਰੈਂਡਸ ਦੇ ਵਿੱਚ ਡਿਸਕਸ ਕਰਿਆ ਕਰੋਗੇ, ਤੁਹਾਨੂੰ ਪਤਾ ਹੈ ਡੋਨਲਡ ਟਰੰਪ ਦਾ ਆਨਸਰ ਟੂ ਦੈਟ ਕੁਐਸਚਨ। ਐਂਡ ਦੈਟ ਇਜ਼ the starting point, how you start preparing for this exam. ਮੈਂ ਤੁਹਾਡੇ ਨਾਲ ਇੱਕ ਗੱਲ ਬਹੁਤ ਕਲੀਅਰ ਕਰਦੇ ਹਾਂ, IAS ਦਾ ਜਿਹੜਾ ਸਿਲੇਬਸ ਹੈ ਉਹ 10th ਦਾ ਸਿਲੇਬਸ ਹੈ। IAS ਦਾ ਸਿਲੇਬਸ ਕੋਈ +2 ਦਾ ਸਿਲੇਬਸ ਨਹੀਂ ਹੈ। IAS ਦਾ ਸਿਲੇਬਸ ਕੋਈ ਗ੍ਰੈਜੂਏਸ਼ਨ ਦਾ ਸਿਲੇਬਸ ਨਹੀਂ ਹੈ। IAS ਦਾ ਸਿਲੇਬਸ ਕੋਈ पोस्ट ग्रेजुएशन का सिलेबस नहीं है। IAS का सिलेबस है 10th का सिलेबस, but this is not a defined syllabus. What is the definition of Indian culture? एक टॉपिक है इंडियन कल्चर। हुन इंडियन कल्चर की डेफिनेशन है? कोई डेफिनेशन नहीं। कुल्लू का एक डांस भी इंडियन कल्चर के विच आ जाता है, ते अंडमान निकोबार की कोई रिचुअल है वो भी इंडियन कल्चर के विच आ जाऊगा। हुन सिलेबस के विच इन्ना थोड़ी कुछ लिखा होगा कि जी कुल्लू के डांस बारे भी थोड़ा पता होना चाहिए और अंडमान निकोबार के रिचुअल्स बारे भी पता होना चाहिए। द सिंपल वर्ड इज इंडियन कल्चर। एनीथिंग दैट कम्स अंडर इंडियन कल्चर इज द पार्ट ऑफ द सिलेबस। सो द सिलेबस इज नॉट डिफाइंड. That's why even the topper is not able to answer more than 50% of the questions. That's why in last so many years we do not have a single person who have scored more than 50% marks in the final exams of the civil services, because the syllabus is too much. बहुत बच्चों ਨੂੰ ਮੈਂ ਇੰਟਰਵਿਊ ਤੋਂ ਬਾਅਦ ਮਿਲਦਾ ਮੈਨੂੰ ਇਹੀ ਗੱਲ ਕਰਦੇ ਆ ਕਿ ਸਰ ਸਾਨੂੰ ਬੜੇ ਕੁਐਸਚਨਸ ਦੇ ਤਾਂ ਆਨਸਰ ਹੀ ਨਹੀਂ ਆਉਂਦੇ ਸੀ, ਫਿਰ ਵੀ ਉਹਨਾਂ ਦਾ ਐਗਜ਼ਾਮ ਕਲੀਅਰ ਹੋ ਜਾਂਦਾ। ਬਿਕੋਜ਼ 10th ਦਾ ਸਿਲੇਬਸ ਹੈਗਾ, ਤੁਹਾਡੇ ਕੋਲ NCERT ਦੀਆਂ ਬੁੱਕਸ ਹੈ, ਕੁਝ ਨਹੀਂ ਕਰਨਾ ਹੈਗਾ, ਗੋ ਟੂ ਦਾ ਮਾਰਕੀਟ। ਅੱਜ ਹੀ ਮਾਰਕੀਟ ਜਾਓ, NCERT ਦੀਆਂ ਬੁੱਕਸ ਖਰੀਦ ਲਓ, 8th ਦੀ ਬੁੱਕ ਲੈ ਲਓ, 9th ਦੀ ਬੁੱਕ ਲੈ ਲਓ, 10th ਦੀ ਬੁੱਕ ਲੈ ਲਓ, ਸਾਰੀਆਂ ਕਿਤਾਬਾਂ ਚੱਕ ਲਓ। दोबारा मैथमेटिक्स पढ़ना शुरू करो, दोबारा इंग्लिश पढ़ना शुरू करो, दोबारा ज्योग्राफी पढ़ना शुरू करो, दोबारा सोशल स्टडीज पढ़ना शुरू करो, दोबारा हिस्ट्री पढ़ना शुरू करो, सारा कुछ दोबारा पढ़ना शुरू करो। यू सी मैं इन्ना कैंडिडली थोनू क्यों कह रहा, आई एम टेलिंग दीज थिंग्स सो कैंडिडली टू यू बिकॉज इहदे नाल थोनू कॉन्फिडेंस मिलूगा, ਇਹਦੇ ਨਾਲ ਤੁਹਾਨੂੰ ਅੱਛਾ ਲੱਗੂਗਾ ਕਿ ਸਰ ਨੇ ਇਹ ਗੱਲ ਨਹੀਂ ਕਹੀ ਹੈਗੀ ਕਿ ਤੁਸੀਂ BA ਦੀਆਂ ਕਿਤਾਬਾਂ ਪੜ੍ਹਨੀਆਂ ਜਾਂ MA ਦੀਆਂ ਕਿਤਾਬਾਂ ਪੜ੍ਹਨੀਆਂ। ਸਰ ਨੇ ਕੀ ਕਿਹਾ ਕਿ 8th 9th 10th ਦੀਆਂ NCERT ਦੀਆਂ ਕਿਤਾਬਾਂ ਪੜ੍ਹਨੀਆਂ। ਉਹ ਮਾਈ ਗੋਡ, ਇਹ ਕਿਤਾਬਾਂ ਤਾਂ ਮੈਂ 5 ਸਾਲ ਪਹਿਲਾਂ ਪੜ੍ਹ ਚੁੱਕਿਆ। ਤੁਹਾਡੇ ਚੋਂ ਕਈ ਸਕੂਲ ਦੇ ਵਿੱਚ ਵੀ ਟੌਪ ਕੀਤੇ ਹੋਣਗੇ, ਉਹ ਕਹਿੰਦੇ ਹੁਣ ਲੈ ਇਹ ਕਿਤਾਬਾਂ ਤਾਂ ਅਸੀਂ ਬਹੁਤ ਦੇਰ ਪਹਿਲਾਂ ਪੜ੍ਹਨੀਆਂ ਸੀਗੀਆਂ, ਫਿਰ ਤਾਂ ਅਸੀਂ 10th ਦੇ ਵਿੱਚ ਹੀ IAS ਦਾ ਐਗਜ਼ਾਮ ਦੇ ਲੈਂਦੇ, ਹੁਣ ਨੂੰ ਅਸੀਂ ਪਤਾ ਨਹੀਂ ਕੀ ਲੱਗੇ ਹੁੰਦੇ। The point is not that. The point is that we have to build on that basic information. ਅੱਜ ਤੁਹਾਨੂੰ ਹੋ ਸਕਦਾ ਮੈਥਮੈਟਿਕਸ ਨਾ ਪਸੰਦ ਹੋਵੇ, ਅੱਜ ਹੋ ਸਕਦਾ ਤੁਹਾਨੂੰ ਮੈਂਟਲ ਐਬਿਲਿਟੀ ਨਾ ਪਸੰਦ ਹੋਵੇ, ਅੱਜ ਹੋ ਸਕਦਾ ਤੁਹਾਨੂੰ ਇੰਗਲਿਸ਼ ਦੇ ਵਿੱਚ ਪ੍ਰੋਬਲਮ ਆਉਂਦੀ ਹੋਵੇ, ਬਟ ਨਾਓ ਯੂ ਆਰ ਅ ਲਿਟਲ ਬਿਟ 올ਡਰ। ਅੱਜ ਜਦੋਂ ਮੈਂ ਤੁਹਾਨੂੰ ਕਹੂੰਗਾ ਕਿ ਜਦੋਂ ਤੁਸੀਂ 13 14 15 ਸਾਲ ਦੇ ਸੀ, ਟਰਾਈ ਟੂ ਰੀਡ ਦੋਸ ਬੁੱਕਸ। ਅੱਜ ਤੁਹਾਡੀ ਕੈਪੇਬਿਲਿਟੀ ਵੱਧ ਗਈ, ਅੱਜ ਤੁਹਾਡਾ ਮੈਚੁਰਿਟੀ ਲੈਵਲ ਵੱਧ ਗਿਆ, ਅੱਜ ਤੁਹਾਡੀਆਂ ਐਨਾਲਿਟੀਕਲ ਸਕਿੱਲਸ ਇੰਪਰੂਵ ਹੋ ਗਈਆਂ, ਅੱਜ ਤੁਹਾਡਾ ਸਮਝਣ ਦਾ ਤਰੀਕਾ ਇੰਪਰੂਵ ਹੋ ਗਿਆ, ਅੱਜ ਤੁਹਾਡੀਆਂ ਕਮਿਊਨੀਕੇਸ਼ਨ ਸਕਿੱਲਸ ਬੈਟਰ ਹੋ ਗਈਆਂ, ਅੱਜ ਤੁਸੀਂ ਜ਼ਿਆਦਾ ਕੌਨਫੀਡੈਂਟ ਹੋ ਗਏ, ਅੱਜ ਤੁਸੀਂ ਜ਼ਿਆਦਾ ਅੰਡਰਸਟੈਂਡ ਕਰਨ ਲੱਗ ਗਏ। ਐਂਡ ਨੈਚੁਰਲੀ ਉਹਦੇ ਨਾਲ ਤੁਹਾਡੀ ਪਿਕ ਕਰਨ ਦੀ ਐਬਿਲਿਟੀ ਵਧੂਗੀ। ਉਹ ਤੁਹਾਡਾ ਬੇਸ ਬਣਾਉਣਾ ਅਸੀਂ। ਵੈਨ ਯੂ ਸਟਾਰਟ ਰੀਡਿੰਗ ਦੀ NCERT ਬੁੱਕਸ, your base is ready. And believe me, ਇਹ ਇੱਕ ਦਿਨ ਦੇ ਵਿੱਚ ਨਹੀਂ ਹੋਊਗਾ। If you believe ਕਿ ਅੱਜ ਅਸੀਂ NCERT ਦੀਆਂ ਬੁੱਕਸ ਲੈ ਕੇ ਜੀ ਅਸੀਂ ਉਹਨਾਂ ਨੂੰ 1 ਮਹੀਨੇ ਦੇ ਵਿੱਚ ਪੜ੍ਹ ਲਾਂਗੇ, 1 ਮਹੀਨੇ ਦੇ ਵਿੱਚ ਤੁਸੀਂ ਕਿੱਥੋਂ ਪੜ੍ਹ ਸਕਦੇ ਹੋ? It will take a lot of time. Probably ਸਾਰੀਆਂ NCERTs ਦੀਆਂ ਬੁੱਕਸ ਨੂੰ ਪੜ੍ਹਨ ਨੂੰ ਤੁਹਾਨੂੰ ਸਾਲ ਲੱਗ ਜੇ। 1 ਸਾਲ ਲੱਗ ਜਾਂਦਾ ਹੁੰਦਾ ਪੂਰਾ ਜਦੋਂ ਆਪਾਂ ਸਾਰਾ ਕੁਝ ਉਹ ਕਰਨ ਲੱਗਦੇ ਆ। ਆਪਣੇ ਨੋਟਸ ਬਣਾਉਣ ਲੱਗ ਜਾਓ, ਆਪਣੇ ਰਜਿਸਟਰਸ ਲਾ ਲਓ, ਆਪਣੀਆਂ ਕਾਪੀਆਂ ਲਾ ਲਓ, ਆਪਣੀਆਂ ਡਾਇਰੀਆਂ ਲਾ ਲਓ। ਐਂਡ ਨਿਊਜ਼ਪੇਪਰ ਦੇ ਵਿੱਚ ਕੋਈ ਚੀਜ਼ ਇੰਪੋਰਟੈਂਟ ਨਜ਼ਰ ਆਉਂਦੀ ਹੈ, ਉਹਦੇ ਸ਼ਾਰਟ ਹੈਂਡ ਨੋਟਸ ਬਣਾਉਣੇ ਸ਼ੁਰੂ ਕਰੋ। It's very important you start writing the things. You cannot remember the things by reading them. Writing is the most important aspect of a student. ਸਾਡੇ ਬੱਚਿਆਂ ਨੇ ਲਿਖਣਾ ਬੰਦ ਕਰਤਾ।
ਸਾਡੇ ਬੱਚੇ ਕਾਪੀ ਪੇਸਟ ਦੇ ਕਲਚਰ ਦੇ ਵਿੱਚ ਚਲੇ ਗਏ। ਆਈ ਐਮ ਨਾਟ ਅਗੇਂਸਟ ਟੈਕਨੋਲੋਜੀ, ਲੈਟ ਮੀ ਬੀ ਵੈਰੀ ਕਲੀਅਰ ਔਨ ਦੈਟ। ਜਿਹੜੀ ਟੈਕਨੋਲੋਜੀ ਨੇ ਆਉਣਾ, ਜਿਹੜੀ ਚੀਜ਼ ਤੁਸੀਂ ਹੱਥ ਨਾਲ ਲਿਖਦੇ ਹੋ ਉਹ ਚੀਜ਼ ਤੁਹਾਨੂੰ ਲੰਬੇ ਟਾਈਮ ਤੱਕ ਯਾਦ ਰਹਿੰਦੀ ਹੈ। ਉਹਨੂੰ ਜਦੋਂ ਤੁਸੀਂ ਦੁਬਾਰਾ ਪਿਕ ਕਰਦੇ ਹੋ ਤੁਹਾਨੂੰ ਫੇਰ ਯਾਦ ਰਹਿੰਦੀ ਹੈ। ਯੂ ਸੀ ਵੇਅਰ ਆਈ ਐਮ ਸਿਟਿੰਗ ਟੂਡੇ, ਮੇਰੇ ਅੱਗੇ ਰਿਮਸ ਆਫ ਪੇਪਰ ਪਏ ਆ ਜਿਹੜੇ ਮੈਂ ਆਪ ਲਿਖੇ ਹੋਏ ਆ। I continue to write a lot even today, though I have not to appear in any exam, because writing is very important. ਹਰੇਕ ਚੀਜ਼ ਦਾ ਰਜਿਸਟਰ ਲਾ ਲਓ। ਗੋ ਟੂ ਮਾਰਕੀਟ, ਬਾਈ 2 ਰਜਿਸਟਰਸ, ਫਿਰ ਕਦੇ ਥੋੜੇ ਦਿਨਾਂ ਬਾਅਦ ਗਏ ਫਿਰ 2 ਰਜਿਸਟਰ ਲੈ ਲਓ, ਉਹਨਾਂ ਤੇ ਨੋਟਸ ਬਣਾਉਣੇ ਸ਼ੁਰੂ ਕਰ ਦਿਓ। ਜਿੰਨੀਆਂ ਇੰਪੋਰਟੈਂਟ ਚੀਜ਼ਾਂ, ਜਿੰਨੇ ਇੰਪੋਰਟੈਂਟ ਕਨਸੈਪਟ ਹੈ। ਬਹੁਤ ਵਾਰੀ ਮੈਨੂੰ ਇਹ ਸਵਾਲ ਪੁੱਛਿਆ ਜਾਂਦਾ, ਸਰ ਪੀਅਰਸਨ ਦੀ ਬੁੱਕ ਲੈਣੀ ਹੈ, ਸਰ ਐਰੀਹੰਟ ਦੀ ਬੁੱਕ ਲੈਣੀ ਹੈ, ਸਰ ਕਿਹੜੀ ਬੁੱਕ ਲੈਣੀ ਹੈ। ਥੀਸ ਆਰ ਰਿਡਿਕੂਲਸ ਕੁਐਸਚਨਸ, ਐਬਸੋਲੂਟਲੀ ਰਿਡਿਕੂਲਸ ਕੁਐਸਚਨਸ। ਤੁਸੀਂ ਐਨਸੀਈਆਰਟੀ ਦੀਆਂ ਬੁੱਕਸ ਚੱਕੋ, ਤੁਸੀਂ ਇੰਡੀਅਨ ਐਕਸਪ੍ਰੈਸ ਚੱਕੋ, ਤੁਸੀਂ ਉਹਨੂੰ ਸਟੱਡੀ ਕਰਨਾ ਸ਼ੁਰੂ ਕਰੋ, ਤੁਸੀਂ ਉਹਨੂੰ ਪੜ੍ਹਨਾ ਸ਼ੁਰੂ ਕਰੋ, ਤੁਸੀਂ ਉਹਦੇ ਨਾਲ ਇੱਕ ਰੈਗੂਲਰ ਆਪਣੀ ਸਿੰਕਰੋਨਾਈਜੇਸ਼ਨ ਬਣਾਓ। You will get answer to all these questions because students are not aware। ਇੱਕ ਦੂਜੇ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ। ਉਹਨੇ ਜੀ ਉੱਥੋਂ ਟ੍ਰੇਨਿੰਗ ਲਈ ਹੈ ਜੀ, ਉਹਨੇ ਉਹ ਕਿਤਾਬਾਂ ਪੜ੍ਹਦਾ ਪਿਆ ਜੀ, ਛੱਡੋ ਪਰਾਂ ਯਾਰ, ਇਹ ਫਾਲਤੂ ਦੇ ਕੁਐਸਚਨ। ਸਟਾਰਟ ਫਰੋਮ ਦ ਬੇਸਿਕਸ ਐਂਡ ਦੈਨ ਦ ਨੈਕਸਟ ਇੰਪੋਰਟੈਂਟ ਥਿੰਗ ਇਜ਼, ਇੱਕ ਜਿਹੜੀ ਤੁਹਾਨੂੰ ਨਿਆਮਤ ਮਿਲੀ ਹੈ, ਜਿਹੜੀ ਸਾਨੂੰ ਨਹੀਂ ਮਿਲਦੀ ਹੁੰਦੀ ਸੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, that is internet। Start spending some time on YouTube। YouTube ਤੇ ਇੰਨੀ ਇਨਫੋਰਮੇਸ਼ਨ ਪਈ ਆ IAS ਨਾਲ ਰਿਲੇਟਡ, YouTube ਤੇ ਇੰਨੀਆਂ ਡਾਕੂਮੈਂਟਰੀਜ਼ ਪਈਆਂ, YouTube ਤੇ ਇੰਨਾ ਸਟੱਡੀ ਮਟੀਰੀਅਲ ਪਿਆ ਕਿ 20 ਸਾਲਾਂ ਦੇ ਵਿੱਚ ਮੇਰੇ ਤੋਂ ਤਾਂ ਡਾਊਨਲੋਡ ਹੋਇਆ ਨਹੀਂ। I am unable to do it। Still I spend couple of hours on daily basis to study new things on YouTube, but I am not able to do it। And start doing it। There is so much information available there। ਤੁਹਾਨੂੰ ਕਿਸੇ ਕਿਤਾਬ ਦੀ ਲੋੜ ਨਹੀਂ, ਤੁਹਾਨੂੰ ਕਿਸੇ ਕੋਚਿੰਗ ਇੰਸਟੀਚਿਊਟ ਦੀ ਲੋੜ ਨਹੀਂ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਇੱਕ ਆਪਣੀ ਦੁਨੀਆ ਬਣ ਜੂਗੀ, ਇੱਕ ਆਪਣਾ ਇਨਵਾਇਰਮੈਂਟ ਬਣ ਜੂਗਾ ਜਿਹਦੇ ਵਿੱਚ ਤੁਸੀਂ ਸਿਰਫ, ਤੁਹਾਨੂੰ ਕੀ ਚਾਹੀਦਾ ਹੈ, ਇੱਕ ਡਿਵਾਈਸ ਚਾਹੀਦੀ ਹੈ ਜਿਹਦੇ ਤੇ YouTube ਚੱਲੇ, ਤੇ ਇੱਕ ਤੁਹਾਨੂੰ ਥੋੜਾ ਜਿਹਾ ਰਿਲਾਇਬਲ ਕਨੈਕਸ਼ਨ ਚਾਹੀਦਾ। I still feel it is a big problem in many parts of Punjab। ਅੱਜ ਵੀ ਹੋ ਸਕਦਾ ਤੁਹਾਨੂੰ ਚੋਂ ਬਹੁਤ ਸਾਰੇ ਸਟੂਡੈਂਟਸ ਹੋਣ ਜਿਨ੍ਹਾਂ ਨੂੰ ਵਿੱਚੋਂ ਆਡੀਓ ਪ੍ਰੋਬਲਮ ਆਉਂਦੀ ਹੋਵੇ ਬਿਕਾਜ਼ ਆਫ the connectivity issues, but definitely that is improving। So that is a little bit of investment। ਛੋਟੀ ਜਿਹੀ ਇਨਵੈਸਟਮੈਂਟ ਕਰ ਲਓ ਆਪਣੇ ਆਪ ਦੇ ਵਿੱਚ, ਇੱਕ ਇੰਟਰਨੈਟ ਦਾ ਰਿਲਾਇਬਲ ਕਨੈਕਸ਼ਨ ਲੈ ਲਓ ਜਿਹੜਾ ਹਮੇਸ਼ਾ ਤੁਹਾਡੇ ਘਰੇ ਚੱਲਦਾ ਰਹੇ। ਆ ਜ਼ੀਓ ਜਾਂ ਫੋਨ ਵਾਲੀ ਰਿਲਾਇਬਿਲਿਟੀ ਮੈਨੂੰ ਪਸੰਦ ਨਹੀਂ ਹੈਗੀ। ਗੈਟ ਅ ਪ੍ਰੋਪਰ ਕਨੈਕਸ਼ਨ, ਜੇ ਨਹੀਂ ਹੈਗਾ ਤਾਂ ਯੂ ਕੈਨ ਪਾਸ ਟਾਈਮ ਵਿਦ ਇਟ। ਫਾਰਮ ਅ ਗਰੁੱਪ, ਜਿਹੜੇ ਤੁਹਾਡੇ ਲਾਈਕ ਮਾਈਂਡਡ ਸਟੂਡੈਂਟਸ ਹੈ ਉਹਨਾਂ ਦਾ ਇੱਕ ਗਰੁੱਪ ਬਣਾ ਲਓ ਔਰ ਉੱਥੇ ਡਿਸਕਸ਼ਨ ਕਰਨੀ ਸ਼ੁਰੂ ਕਰੋ। ਸਾਡੇ IAS ਸੈਂਟਰ ਦੇ ਵਿੱਚ ਸਵੇਰੇ 9 ਵਜੇ ਤੋਂ 5 ਵਜੇ ਤੱਕ ਕਲਾਸਿਸ ਲੱਗਦੀਆਂ। ਜਿਹੜੀ 4 ਤੋਂ 5 ਕਲਾਸ ਹੁੰਦੀ ਹੈ ਉਹ ਗਰੁੱਪ ਡਿਸਕਸ਼ਨ ਹੁੰਦੀ ਹੈ ਐਂਡ ਆਈ ਪਰਸਨਲੀ ਸੁਪਰਵਾਈਜ਼ ਦੈਟ ਕਲਾਸ। ਜਿੰਨੇ ਸਾਡੇ ਕੋਲ 80-90 ਸਟੂਡੈਂਟਸ ਦਾ ਬੈਚ ਹੁੰਦਾ ਹੈ ਉਹ ਆਪਸ ਦੇ ਵਿੱਚ ਗਰੁੱਪ ਡਿਸਕਸ਼ਨ ਕਰਦੇ ਆ ਡੇਲੀ ਔਨ ਅ ਡਿਫਰੈਂਟ ਟੌਪਿਕ। 10 ਦਿਨ ਪਹਿਲਾਂ ਉਹਨਾਂ ਨੇ ਟੌਪਿਕ ਅਨਾਊਂਸ ਕੀਤੇ ਹੁੰਦੇ ਆ ਤਾਂ ਕਿ ਸਾਰੇ ਪ੍ਰੈਪਰੇਸ਼ਨ ਕਰ ਲੈਣ ਐਂਡ ਦੈਨ ਦੇ ਡਿਸਕਸ ਇਟ। ਫਾਰਮ ਅ ਗਰੁੱਪ, 2 ਬੱਚਿਆਂ ਦਾ ਗਰੁੱਪ ਬਣ ਸਕਦਾ, 3 ਬੱਚਿਆਂ ਦਾ ਗਰੁੱਪ ਬਣ ਸਕਦਾ, 5 ਬੰਦਿਆਂ ਦਾ ਗਰੁੱਪ ਬਣ ਸਕਦਾ। IAS ਦੀ ਤਿਆਰੀ ਇਕੱਲੇ ਬੈਠ ਕੇ ਕਦੇ ਨਹੀਂ ਹੁੰਦੀ। ਜਦੋਂ ਗਰੁੱਪ ਬਣਾ ਲਓਗੇ ਉਦੋਂ ਤੁਹਾਡੀ ਇਫੈਕਟਿਵਨੈਸ ਵੱਧ ਜੂਗੀ। 5 ਬੰਦੇ 5 ਟੌਪਿਕ ਪ੍ਰਪੇਅਰ ਕਰਕੇ ਜਾਓਗੇ, 1 ਘੰਟੇ ਦੇ ਵਿੱਚ ਤੁਹਾਡੇ 5 ਟੌਪਿਕ ਪ੍ਰਪੇਅਰ ਹੋ ਜਾਣਗੇ ਜਦੋਂ ਪੰਜੋ ਆਪਣੇ ਇੱਕ ਦੂਜੇ ਨਾਲ ਸ਼ੇਅਰ ਕਰਨਗੇ। This is extremely important। You see, step by step ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਫੋਲੋ ਕਰੋਗੇ, they are going to increase your efficiency and they are going to improve the level of your knowledge and very soon you will find it ki the things are improving around you। Start talking to yourself। ਦੋ ਤੁਹਾਡੇ ਨਾਲ ਛੋਟੀਆਂ ਗੱਲਾਂ, start talking to yourself। ਆਪਣੇ ਆਪ ਨਾਲ ਗੱਲ ਕਰਨੀ ਸ਼ੁਰੂ ਕਰ ਦਿਓ। ਮੈਂ ਕੌਣ ਆ, ਮੈਂ ਕੀ ਆ, ਮੈਂ ਕੀ ਬਣਨਾ ਚਾਹੁੰਦਾ, ਮੈਂ ਕੀ ਕਰ ਸਕਦਾ, ਮੈਂ ਕੀ ਨਹੀਂ ਕਰ ਸਕਦਾ। ਸਟਾਰਟ ਟਾਕਿੰਗ ਟੂ ਯੋਰਸੈਲਫ। ਅਸੀਂ ਇਹਨੂੰ ਨਾਰਮਲੀ ਕਹਿੰਦੇ ਹੁੰਦੇ ਆ ਕਿ ਵੈਨ ਯੂ ਸਟਾਰਟ ਪ੍ਰੀਪੇਅਰਿੰਗ ਫॉर IAS, ਜਦੋਂ ਥੋੜੀ ਜੀ ਤੁਹਾਡੀ ਗੱਡੀ ਟਰੈਕ ਤੇ ਆ ਜਾਏ, ਜਦੋਂ ਤੁਹਾਨੂੰ 2-3 ਮਹੀਨੇ ਹੋ ਜਾਣ ਇਸ ਕੰਮ ਤੇ, ਦ ਨੈਕਸਟ ਇੰਪੋਰਟੈਂਟ ਥਿੰਗ ਇਜ਼ ਕਿ ਜਿੱਥੇ ਬੈਠ ਕੇ ਪੜ੍ਹਦੇ ਹੁੰਦੇ ਹੋ ਉੱਥੇ ਇੱਕ ਮਿਰਰ ਲਾ ਲਓ, ਇੱਕ ਸ਼ੀਸ਼ਾ ਲਾ ਲਓ। ਅਸੀਂ ਇਹਨੂੰ ਮਿਰਰ ਥੈਰੇਪੀ ਕਹਿੰਦੇ ਹੁੰਦੇ ਆ। ਦਿਸ ਇਜ਼ ਵੈਰੀ ਇੰਪੋਰਟੈਂਟ। ਵੈਨ ਯੂ ਸਟਾਰਟ ਲੁਕਿੰਗ ਐਟ ਮਿਰਰ on your own face,
you become a far better confident person in your life. And when you start talking to yourself, ਜਦੋਂ ਤੁਸੀਂ ਆਪਣੇ ਆਪ ਨਾਲ ਗੱਲ ਕਰਨੀ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡੀਆਂ ਪ੍ਰੋਬਲਮਸ ਆਪਣੇ ਆਪ ਫਿਕਸ ਹੋਣ ਲੱਗ ਜਾਂਦੀਆਂ, ਆਪਣੇ ਆਪ ਫਿਕਸ ਹੋਣ ਲੱਗ ਜਾਂਦੀਆਂ। ਥੋੜੀ ਜਿਹੀ ਅਜੀਬ ਗੱਲਾਂ ਲੱਗਣਗੀਆਂ, you may think ਕਿ what kind of eccentric ideas I am trying to share with you, but these are very important ideas. ਇਹ ਉਹ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਐਕਸਪੈਰੀਮੈਂਟਲ ਲੈਵਲ ਤੇ ਯੂਜ਼ ਕਰਦੇ ਹਾਂ। We are doing it for last many years. And we talk to people, whether are you becoming a better person by talking to yourself? Dream करना की है, वड्डा ड्रीम करना, छोटा ड्रीम करना, वो भी तो एक फिजियोलॉजिकल प्रोसेस है कि तुसी ड्रीम करना स्टार्ट कर दो। And it's like same thing. You start talking to yourself. You start discussing things with yourself. You start preparing for big occasions with yourself. And once you start doing that, you become a better human being, you become a better personality. And whenever you appear in any exam or at any exercise or at any place, your achievements, your performance is much better compared to your past experiences. Step by step, your personality starts improving. So we call it mirror therapy. अगली important चीज, छोटे छोटे points हैं। रिस्पेक्ट, अपनी रिस्पेक्ट करनी शुरू कर दो। स्टार्ट बिलीविंग इन योर सेल्फ, स्टार्ट ट्रस्टिंग इन योर सेल्फ। मैं जिन्ने यंगस्टर्स ਨੂੰ ਮਿਲਦਾ ਨਾ, ਉਹਨਾਂ ਦੀ ਇੱਕ ਬੇਸਿਕ ਪ੍ਰੋਬਲਮ ਕੀ ਹੈ, ਦੇ ਲੈਕ ਅ ਲੋਟ ਇਨ ਦਿਸ। ਉਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ ਹੁੰਦਾ। And people like me have to help them believe, start believing in themselves, start trusting in themselves. ਵੀ ਨਹੀਂ ਯਾਰ ਤੂੰ ਕਰ ਸਕਦਾ, ਤੇਰੇ 'ਚ ਕੈਪੇਬਿਲਿਟੀ ਹੈਗੀ, ਥੋੜੀ ਜਿਹੀ ਹਿੰਮਤ ਕਰ ਤੂੰ। ਆਪਾਂ ਦੂਜਿਆਂ ਨੂੰ ਬਹੁਤ ਰਿਸਪੈਕਟ ਦਿੰਦੇ ਹਾਂ, that is not a bad habit, but why shouldn't I start respecting myself? ਮੈਂ ਆਪਣੀ ਰਿਸਪੈਕਟ ਆਪ ਕਰਨੀ ਕਿਉਂ ਨਹੀਂ ਸ਼ੁਰੂ ਕਰਦਾ ਹੈਗਾ? ਮੈਂ ਕਿਉਂ ਨਹੀਂ ਆਪਣੇ ਆਪ ਨੂੰ ਇਹ ਫੀਲ ਕਰਦਾ ਕਿ ਹਾਂ ਯਾਰ ਮੈਂ ਚੰਗਾ ਬੰਦਾ ਹੈਗਾ? ਮੈਂ ਕਿਉਂ ਨਹੀਂ ਇਹ ਫੀਲ ਕਰਦਾ ਕਿ I have this trust in myself that I can do it? Why I have to obviously ਅਸੀਂ ਹਮੇਸ਼ਾ ਕਹਿੰਦੇ ਆ ਕਿ ਤੁਸੀਂ ਆਈਕੋਨਿਕ ਪਰਸਨੈਲਿਟੀਜ਼ ਬਾਰੇ ਪੜ੍ਹੋ, ਤੁਸੀਂ ਆਈਕੋਨਿਕ ਪਰਸਨੈਲਿਟੀਜ਼ ਦੀਆਂ YouTube ਤੇ ਡਾਕੂਮੈਂਟਰੀਜ਼ ਡਾਊਨਲੋਡ ਕਰੋ, ਤੁਸੀਂ ਜਾਰਜ ਮੈਲਰੀ ਬਾਰੇ ਬੰਦੇ ਵਰਗੇ ਪੜ੍ਹੋ, ਤੁਸੀਂ ਕਲਪਨਾ ਚਾਵਲਾ ਬਾਰੇ ਪੜ੍ਹੋ, ਤੁਸੀਂ ਹੋਰ ਬਹੁਤ ਵੱਡੇ ਵੱਡੇ ਨਾਮ ਹੈ, ਮਹਾਰਾਜਾ ਰਣਜੀਤ ਸਿੰਘ ਬਾਰੇ ਪੜ੍ਹੋ। ਠੀਕ ਹੈ, ਜਿੰਨੀਆਂ ਇਹਨਾਂ ਬੰਦਿਆਂ ਬਾਰੇ ਪੜ੍ਹੋਗੇ, ਜਦੋਂ ਥੱਕ ਜਾਂਦੇ ਹੋ, ਇਹ ਜਿਹੜਾ ਤੁਹਾਡਾ ਮੈਂ ਈਕੋਸਿਸਟਮ ਤਿਆਰ ਕਰਨਾ ਨਾ, ਜਿਹੜਾ ਤੁਹਾਡਾ ਮੈਂ ਇਨਵਾਇਰਮੈਂਟ ਤਿਆਰ ਕਰਨਾ, ਇਹਦੇ 'ਚ ਸਾਨੂੰ ਕਿਸੇ ਐਕਸਟਰਨਲ ਫੋਰਸ ਦੀ ਲੋੜ ਹੀ ਨਹੀਂ ਹੈਗੀ। ਅਬਲਾ ਤਾਂ ਸਾਨੂੰ ਸਟ੍ਰੈਸ ਹੋਏਗਾ ਨਹੀਂ, ਜੇ ਸਾਨੂੰ ਸਟ੍ਰੈਸ ਹੋਏਗਾ ਅਸੀਂ ਆਪਣਾ ਸਟ੍ਰੈਸ ਵੀ ਆਪਣੇ ਆਪ ਰਿਮੂਵ ਕਰ ਲਾਂਗੇ। ਸਟਾਰਟ ਰੀਡਿੰਗ ਅਬਾਊਟ ਥੀਸ ਬਿਗ ਪਰਸਨੈਲਿਟੀਜ਼। When you start reading about these big personalities, they will give you motivation. They will show you. ਮਹਾਰਾਜਾ ਰਣਜੀਤ ਸਿੰਘ ਬਾਰੇ ਕਿਹਾ ਜਾਂਦਾ ਹੈ ਕਿ ਉਹ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਬਦਸੂਰਤ ਬੰਦਾ ਸਮਝਦਾ ਸੀ। He used to consider himself as the ugliest man on this planet, and he created the largest empire in front of the greatest empire of that time, that was the British Empire. ਉਹਨੇ ਆਪਣੇ ਬਾਰੇ ਸੋਚਣਾ ਹੀ ਬੰਦ ਕਰਤਾ ਸੀ। ਉਹ ਕਹਿੰਦਾ ਲੋਕ ਇਹ ਥੋੜੀ ਦੇਖਣਗੇ ਕਿ ਮੇਰਾ ਫੇਸ ਕਿਹੋ ਜਿਹਾ ਤੇ ਮੇਰੀ ਕੱਖ ਖਰਾਬ ਹੈ ਤੇ ਮੇਰੇ ਮੂੰਹ ਤੇ ਸਮਾਲ ਪੌਕਸ ਦੇ ਨਿਸ਼ਾਨ ਹੈ। ਲੋਕ ਇਹ ਦੇਖਣਗੇ ਕਿ what is my achievement, ਮੈਂ ਐਡਾ ਵੱਡਾ ਮਾਈਟੀ ਇੰਪਾਇਰ ਕ੍ਰੀਏਟ ਕੀਤਾ ਤੇ ਲੋਕ ਮੈਨੂੰ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਆ, ਉਹ ਮੇਰੇ ਫੇਸ ਬਾਰੇ ਥੋੜੀ ਗੱਲ ਕਰਨਗੇ। ਸਟਾਰਟ ਟਰਸਟਿੰਗ ਯੋਰਸੈਲਫ, ਸਟਾਰਟ ਰਿਸਪੈਕਟਿੰਗ ਯੋਰਸੈਲਫ, ਸਟਾਰਟ ਬਿਲੀਵਿੰਗ ਇਨ ਯੋਰਸੈਲਫ ਕਿ ਆਹ ਪੇਪਰ ਮੇਰੇ ਅੱਗੇ ਕੁਛ ਨਹੀਂ ਹੈਗਾ, ਆਹ 2-3 ਸਾਲ ਦਾ ਮੌਕਾ ਹੈਗਾ, I'll clear this exam। ਕੀ ਹੁੰਦਾ, I'll achieve that। ਮੈਂ ਨਹੀਂ ਭੀੜ ਦਾ ਹਿੱਸਾ ਬਣਨਾ ਹੈਗਾ। When you start doing that, you will see the change coming around in you. You will see the change in your personality. और फिर ਤੁਸੀਂ ਇਹ ਸਵਾਲ ਨਹੀਂ ਪੁੱਛੋਗੇ ਕਿ ਸਰ 12 ਘੰਟੇ ਪੜ੍ਹਨਾ ਕਿ 14 ਘੰਟੇ ਪੜ੍ਹਨਾ। ਫਿਰ ਤੁਹਾਨੂੰ ਆਪਣੇ ਆਪ ਤੋਂ ਆਨਸਰ ਮਿਲੂਗਾ ਕਿ 12 ਘੰਟੇ ਪੜ੍ਹਨਾ, 6 ਘੰਟੇ ਪੜ੍ਹਨਾ ਕਿ 14 ਘੰਟੇ ਪੜ੍ਹਨਾ। ਫਿਰ ਤੁਸੀਂ ਇਹ ਨਹੀਂ ਪੁੱਛੋਗੇ ਕਿ ਐਰੀਹੰਟ ਦੀਆਂ ਬੁੱਕਸ ਲੈਣੀਆਂ ਕਿ ਪੀਅਰਸਨ ਦੀਆਂ ਬੁੱਕਸ ਲੈਣੀਆਂ ਕਿ ਕਿਸੇ ਹੋਰ ਦੀਆਂ ਬੁੱਕਸ ਲੈਣੀਆਂ। ਫਿਰ ਤੁਸੀਂ ਹੱਸੋਗੇ ਇਹਨਾਂ ਕੁਐਸਚਨ ਤੇ, ਤੁਸੀਂ ਕਹੋਗੇ ਉਹ ਕਿਸੇ ਟਾਈਮ ਮੈਂ ਇਹੋ ਜਿਹੇ ਕੁਐਸਚਨ ਪੁੱਛਦਾ ਹੁੰਦਾ ਸੀ। ਬਟ ਬਿਲੀਵ ਵਨ ਥਿੰਗ, ਮਿਹਨਤ ਕਰਨੀ ਪਊਗੀ। ਦੇਰ ਇਜ਼ ਨਥਿੰਗ ਫ੍ਰੀ ਇਨ ਲਾਈਫ, ਰਿਮੈਂਬਰ ਦੈਟ। ਇਹ ਸਿਰਫ ਤੁਹਾਡੇ ਪੇਰੈਂਟਸ ਹੈ ਜਿਨ੍ਹਾਂ ਨੇ ਅੱਜ ਤੱਕ ਤੁਹਾਨੂੰ ਸਾਰਾ ਕੁਝ ਫ੍ਰੀ ਦਿੱਤਾ ਤੇ ਤੁਸੀਂ ਲੜ ਪੈਂਦੇ ਹੋ ਉਹਨਾਂ ਨਾਲ ਵੀ ਮੈਨੂੰ ਆਹ ਚਾਹੀਦਾ, ਮੈਨੂੰ ਆਹ ਚਾਹੀਦਾ। ਤੁਸੀਂ ਉਹਨਾਂ ਨਾਲ ਗੁੱਸੇ ਹੋ ਜਾਂਦੇ ਹੋ। ਨਥਿੰਗ ਇਜ਼ ਫ੍ਰੀ, ਐਬਸੋਲੂਟਲੀ ਨਥਿੰਗ ਇਜ਼ ਫ੍ਰੀ। And for that, you have to work hard.
You see, it is never late to start. ਕਦੇ ਤੁਸੀਂ ਲੇਟ ਨਹੀਂ ਹੈਗੇ, ਕਦੇ ਇਹ ਨਹੀਂ ਹੋਊਗਾ ਕਿ ਜੀ ਬਹੁਤ ਦੇਰ ਹੋ ਗਈ ਮੈਂ ਸਟਾਰਟ ਨਹੀਂ ਕਰ ਸਕਿਆ। Absolutely not. There are some journeys which need no roads. ਮੈਂ ਬਹੁਤ ਵਾਰੀ ਕਲਾਸ ਦੇ ਵਿੱਚ ਇਹ ਗੱਲ ਕਹਿਣਾ ਹੁੰਦਾ, there are some journeys which need no roads, only a willing heart. ਮੈਨੂੰ ਕੋਈ ਰਸਤਾ ਨਹੀਂ ਚਾਹੀਦਾ ਹੈਗਾ। I just need a willing heart which says to me कि let us go and clear and crack this exam. That's very important. ਅੱਜ ਤੱਕ ਜਿਹੜੀਆਂ ਤੁਹਾਡੀਆਂ problems ਹੈ, everything in your life is a reflection of the choice you once made. ਇਹ choices ਤੁਸੀਂ ਲਈਆਂ, ਕਿਸੇ ਨੇ ਨਹੀਂ ਲਈਆਂ ਹੈਗੀਆਂ। And if you want a different result, make different choices. ਆਪਣੀਆਂ choices ਨੂੰ ਠੀਕ ਕਰੋ, ਠੀਕ ਹੈ? ਜੇ ਤੁਸੀਂ choices ਠੀਕ ਕਰੋਗੇ, ਤੁਹਾਡੀ life better ਹੋ ਜਾਊਗੀ। You are competing with yourself. You are not competing with anybody else. ਇੱਕ ਜਿਹੜਾ ਸਭ ਤੋਂ ਵੱਡਾ ਵਹਿਮ ਹੈ ਨਾ, ਉਹਨੇ ਇਹ ਕਰ ਲਿਆ, ਉਹਨੇ ਇਹ ਕਰ ਲਿਆ, ਮੈਂ ਇਹ ਨਹੀਂ ਕਰ ਸਕਿਆ। You are not born to fit in. I'm sorry to say this thing. Everybody is an individual personality. ਅਸੀਂ ਫਿਟ ਇਨ ਕਰਨ ਲਈ ਥੋੜੇ ਬਣੇ ਆ ਕਿ ਇੱਕ ਬੰਦੇ ਨੂੰ ਇੱਥੇ ਫਿੱਟ ਕੀਤਾ, ਚੱਕ ਕੇ ਤੁਸੀਂ ਮੈਨੂੰ ਵੀ ਉੱਥੇ ਫਿੱਟ ਕਰਤਾ। ਮੈਂ ਨਹੀਂ ਇਸ ਕਰਕੇ ਬਣਿਆ ਹੈਗਾ। I am born different. Everybody is born different. We are not born to fit in. We are different and we are going to prove that. ਸਾਡੀ ਰੇਸ ਸਾਡੇ ਨਾਲ ਹੈ, ਸਾਡੀ ਰੇਸ ਕਿਸੇ ਨਾਲ ਵਾਲੇ ਬੰਦੇ ਨਾਲ ਨਹੀਂ ਹੈਗੀ। And I do not believe in plan B, plan C. ਮੈਨੇਜਮੈਂਟ ਦੇ ਵਿੱਚ ਅਸੀਂ ਸਟੂਡੈਂਟਸ ਨੂੰ ਬਹੁਤ ਪੜਾਉਂਦੇ ਹੁੰਦੇ ਆ ਕਿ ਇੱਕ ਪਲਾਨ A ਹੋਣੀ ਚਾਹੀਦੀ ਹੈ, ਇੱਕ ਪਲਾਨ B ਹੋਣੀ ਚਾਹੀਦੀ ਹੈ, ਇੱਕ ਪਲਾਨ, ਕੋਈ ਮਤਲਬ ਨਹੀਂ ਹੈ ਪਲਾਨ B ਔਰ C ਦਾ, ਇੱਕ ਪਲਾਨ A ਹੋਣੀ ਚਾਹੀਦੀ ਹੈ। I shouldn't have any excuse to get out of the thing ਕਿ ਮੇਰੇ ਕੋਲ ਜੀ ਪਲਾਨ B ਵੀ ਹੈਗੀ, ਜੇ ਮੈਂ A ਨਹੀਂ ਬਣਿਆ ਤਾਂ ਮੈਂ A ਬਣ ਜਾਊਂਗਾ। Let me give my 100% to plan A. That is the most important thing. You see, ਮੈਂ ਹੁਣ ਮੇਰਾ ਘੜੀ ਵੱਲ ਵੀ ਹੋ ਜਾ ਰਿਹਾ and I can see certain curious faces looking at me. Obviously, I have to pack it off ਕਿਉਂਕਿ ਆਪਾਂ ਥੋੜਾ ਜਿਹੀ discussion ਵੀ ਕਰ ਲਾਂਗੇ। The only person you need to be better than is the person you were yesterday. ਕੱਲ ਤੱਕ ਜੋ ਤੁਸੀਂ ਸੀ, ਜੇ ਤੁਸੀਂ ਅੱਜ ਉਹਦੇ ਤੋਂ ਬੈਟਰ ਬਣ ਸਕਦੇ ਹੋ, ਕੱਲ ਉਹਦੇ ਤੋਂ ਹੋਰ ਬੈਟਰ ਬਣ ਸਕਦੇ ਹੋ, that means you are on the right track. The youngsters today, ਤੁਹਾਡੇ ਵਰਗੇ ਜਿਹੜੇ ਲੋਕ ਹੈ ਨਾ, ਉਹ ਅੱਜ ਕੱਲ੍ਹ ਜ਼ਿਆਦਾ ਕੀ ਦੇਖਣ ਲੱਗ ਗਏ, what kind of clothes I have got, what kind of a mobile phone I have got, what kind of gadgets I have got, what kind of motorcycle I have got. ਜਿਹੜੇ ਤੁਹਾਨੂੰ ਪਸੰਦ ਕਰਦੇ ਆ ਨਾ, ਉਹ ਇਹ ਚੀਜ਼ਾਂ ਨੂੰ ਨਹੀਂ ਦੇਖਦੇ ਹੈਗੇ। Those who love you, they do not look at the things that you have got. ਮੰਨਦੇ ਹੋ ਨਾ ਇਸ ਗੱਲ ਨੂੰ? ਔਰ ਜਿਹੜੇ ਤੁਹਾਨੂੰ ਪਸੰਦ ਨਹੀਂ ਕਰਦੇ, ਉਹ ਵੀ ਨਹੀਂ ਦੇਖਦੇ ਹੈਗੇ ਕਿ ਤੁਹਾਡੇ ਕੋਲ ਕੀ ਹੈ। So there are two category of people. There are only two category of people. Either love you or they don't love you. ਜਿਹੜੇ ਪਸੰਦ ਕਰਦੇ ਆ ਉਹ ਵੀ ਨਹੀਂ ਦੇਖਦੇ ਤੁਹਾਡੇ ਕੋਲ ਕੀ ਹੈ, ਤੇ ਜਿਹੜੇ ਨਹੀਂ ਪਸੰਦ ਕਰਦੇ ਉਹ ਵੀ ਨਹੀਂ ਦੇਖਦੇ ਤੁਹਾਡੇ ਕੋਲ ਕੀ ਹੈ। ਤੇ ਫਿਰ ਇਹਨਾਂ ਗੱਲਾਂ ਬਾਰੇ ਸੋਚਣਾ ਕਿਉਂ? Life is not for 5 to 10 years. Believe me that life is for 60 to 70 years. ਤੁਸੀਂ 20 ਸਾਲਾਂ ਦੇ ਹੋਏ ਹੋ, ਤੁਹਾਡੇ ਅੱਗੇ ਅਜੇ 70-80 ਸਾਲ ਦੀ ਜ਼ਿੰਦਗੀ ਪਈ ਹੈ। ਆ 3-4 ਸਾਲ ਦੇ ਵਿੱਚ ਤੁਹਾਡੇ ਕੋਲ ਕੀ ਹੈਗਾ, that is not important. Yes, ਇਹ 3-4 ਸਾਲਾਂ ਦੇ ਵਿੱਚ ਜੋ ਤੁਸੀਂ ਕਰੋਗੇ, ਉਹਦੇ ਸਿਰ ਤੇ ਜੋ ਤੁਸੀਂ ਬਣੋਗੇ, that is far more important. Start living life in long term. I'm not interested in doing the petty things in 2 years, 3 years. No, that is not important. ਕਿ ਕਾਲਜ ਦੇ ਵਿੱਚ ਮੇਰੇ ਕੋਲ ਆ ਹੈਗਾ, ਅਸੀਂ ਉਹ ਬੱਚੇ ਹਾਂ ਜਿਨ੍ਹਾਂ ਕੋਲ ਕਾਲਜ ਦੇ ਵਿੱਚ ਇੱਕ ਕੋਟ ਵੀ ਨਹੀਂ ਹੁੰਦਾ ਸੀਗਾ। And we used to think ਕਿ ਇੱਕ ਦਿਨ ਆਊਗਾ ਜਿੱਦਣ ਸਾਡੇ ਕੋਲ ਆਪਣਾ ਕੋਟ ਹੋਊਗਾ। ਅੱਜ ਕੋਟ ਕਿੱਡੀ ਕੁ ਵੱਡੀ ਚੀਜ਼ ਹੈ। ਕੋਈ ਮੋਬਾਈਲ ਫੋਨ ਨਹੀਂ ਹੁੰਦੇ ਸੀ, ਕੋਈ ਇੰਟਰਨੈਟ ਨਹੀਂ ਹੁੰਦਾ ਸੀ, ਬੱਸਾਂ ਦੇ ਵਿੱਚ ਜਾਂਦੇ ਹੁੰਦੇ ਸੀ। And we used to love that kind of a life. So this is very important. ਪਿੱਛੇ ਜੋ ਹੋ ਗਿਆ ਉਹਦੇ ਬਾਰੇ ਸੋਚਣਾ ਬੰਦ ਕਰ ਦਿਓ। ਕਦੇ ਤੁਸੀਂ ਸੋਚਿਆ ਰੱਬ ਨੇ ਸਾਡੇ ਅੱਖਾਂ ਅੱਗੇ ਕਿਉਂ ਲਾਈਆਂ? ਰੱਬ ਨੇ ਇਸ ਕਰਕੇ ਅੱਗੇ ਅੱਖਾਂ ਲਾਈਆਂ ਤਾਂ ਕਿ ਅਸੀਂ ਅੱਗੇ ਦੇਖੀਏ। ਰੱਬ ਨੇ ਸਿਰ ਦੇ ਪਿੱਛੇ ਅੱਖਾਂ ਨਹੀਂ ਲਾਈਆਂ ਹੈਗੀਆਂ। ਇਹ ਅੱਖਾਂ ਇਸ ਕਰਕੇ ਲਾਈਆਂ, we should look ahead of us. ਜੋ ਪਿੱਛੇ ਹੋ ਗਿਆ, forget it, dump it, ਭੁੱਲ ਜਾਓ ਉਹਦੇ ਬਾਰੇ। The important thing is what you will do today, what you will do tomorrow. So that has to be your focus. ਮੈਂ ਆਪਣੀ ਗੱਲ ਇੱਥੇ ਖਤਮ ਕਰੂੰਗਾ ਜੀ। I can speak for hours ਕਿਉਂਕਿ ਮੈਨੂੰ ਆਦਤ ਹੈ ਜਦੋਂ ਮੈਂ IAS ਦੀ ਕਲਾਸ ਪੜ੍ਹਾਉਣਾ ਹੁੰਦਾ, ਕਈ ਵਾਰੀ ਤੁਹਾਨੂੰ ਸੁਣ ਕੇ ਥੋੜਾ ਜਿਹਾ ਅਜੀਬ ਲੱਗੂਗਾ, ਮੈਂ 3-3, 4-4 ਘੰਟੇ ਦੀ ਕਲਾਸ ਵੀ ਆਨਲਾਈਨ ਲੈਣਾ। I am used to that kind of a stuff. ਔਰ ਮੈਨੂੰ ਆਦਤ ਹੈ ਕਿ ਮੈਂ ਥੋੜੀ ਦੇਰ ਨਹੀਂ ਪੜ੍ਹਾ ਸਕਦਾ ਹੈਗਾ।
ਸੋ ਅੱਜ ਮੈਂ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਰੱਖਿਆ that I do not have to, I have got that 11:30 in front of me ਕਿ 11:30 ਤੋਂ ਮੈਂ ਜ਼ਿਆਦਾ ਟੱਪਣਾ ਨਹੀਂ ਹੈਗਾ। So thank you very much for listening to me so patiently। ਮੇਰੀ ਕਦੇ ਵੀ ਕਿਸੇ ਦੀ ਹੈਲਪ ਦੀ ਲੋੜ ਹੋਵੇ I am always there to help you and now I finish and ਕੋਈ questions ਹੋਣਗੇ you are most welcome to ask। Thank you sir, Dr. Jakpal ji, thank you। Thank you Dr. Sir, thank you so much। ਸਟੂਡੈਂਟਸ ਤੁਹਾਡਾ ਕੋਈ ਵੀ ਕੁਐਸਚਨ ਹੈ, ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਡਾਕਟਰ ਸਾਹਿਬ ਨੂੰ ਪੁੱਛ ਸਕਦੇ ਹੋ, ਗਾਈਡੈਂਸ ਲੈ ਸਕਦੇ ਹੋ। ਡਾਕਟਰ ਸਾਹਿਬ ਇੱਕ ਚੈਟ ਬਾਕਸ ਦੇ ਵਿੱਚ ਕੁਐਸਚਨ ਆਇਆ ਸੀ ਨਵਦੀਪ ਕੌਰ ਦਾ, ਤੇ ਉਹ ਨਵਦੀਪ ਕੌਰ ਪੁੱਛ ਰਹੀ ਸੀ ਕਿ ਮੈਂ ਇੱਕ ਚੈਨਲ ਤੇ ਨਿਊਜ਼ ਸੁਣਦੀ ਆ ਫਿਰ ਦੂਜੇ ਤੇ ਸੁਣਦੀ ਆ, ਮੈਂ ਕਨਫਿਊਜ਼ ਹੋ ਜਾਂਦੀ ਆ, ਤੇ ਉਹ ਆਈ ਥਿੰਕ ਪੁੱਛਣਾ ਚਾਹੁੰਦੀ ਹੈ ਕਿ which material of news is important for the civil services। let me be very clear on that। ਮੈਂ unfortunately ਇਹ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਜੀ। ਮੈਂ ਪਿਛਲੇ ਬਹੁਤ ਸਾਲਾਂ ਤੋਂ probably it has been more than 10 years ਕਿ ਮੈਂ ਟੀਵੀ ਦੇਖਣਾ ਬੰਦ ਕਰਤਾ। I do not watch TV। I think TV is the wastage of time। I think कि TV is the biggest distraction that comes to a young one's life। ਹਾਲਾਂਕਿ ਮੇਰੀ ਉਮਰ 'ਚ ਮੈਂ TV ਵੀ ਦੇਖ ਲਾਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਨਿਊਜ਼ ਨੂੰ ਦੇਖਣ ਦਾ ਜਿਹੜਾ ਤਰੀਕਾ ਹੈਗਾ ਉਹ ਤੁਹਾਨੂੰ ਆਇਡੈਂਟੀਫਾਈ ਕਰਨਾ ਪੈਣਾ। ਜਿਹੜੇ ਚੈਨਲਸ ਹੁੰਦੇ ਆ ਨਾ they are backed by different parties, they are backed by different corporate houses। ਕਿਉਂਕਿ ਅਸੀਂ ਬਿਜ਼ਨਸ ਮੈਨੇਜਮੈਂਟ ਦੇ ਟੀਚਰ ਆ, ਸਾਨੂੰ ਇਹਨਾਂ ਗੱਲਾਂ ਬਾਰੇ ਬਹੁਤ ਪਤਾ ਹੈ। ਤੁਸੀਂ ਇੰਡੀਅਨ ਐਕਸਪ੍ਰੈਸ ਪੜ੍ਹੋ, ਤੁਸੀਂ ਇੰਡੀਅਨ ਐਕਸਪ੍ਰੈਸ ਦੀ ਆਨਲਾਈਨ ਉਹ ਲੈ ਲਓ ਔਰ ਤੁਸੀਂ ਇੰਡੀਅਨ ਐਕਸਪ੍ਰੈਸ ਦੀ ਵੈਬਸਾਈਟ ਤੇ ਰਹੋ। ਤੁਸੀਂ ਫਿਰ ਵੀ ਵਾਚ ਕਰਨਾ ਚਾਹੁੰਦੇ ਹੋ ਤੁਸੀਂ NDTV ਵਾਚ ਕਰ ਲਓ, ਬਟ ਆਈ ਐਮ ਪ੍ਰੈਕਟੀਕਲੀ ਨਾਟ ਇਨ ਫੇਵਰ ਆਫ ਵਾਚਿੰਗ ਐਨੀ ਟੈਲੀਵਿਜ਼ਨ। ਪਤਾ ਨਹੀਂ ਮੇਰਾ ਸਵਾਲ ਹੈ ਤੁਹਾਨੂੰ ਅੱਜ ਸਮਝ ਆਊਗਾ ਕਿ ਨਹੀਂ ਆਊਗਾ। maybe down couple of years you will understand this it। get the newspaper from internet, get the news from internet, stop watching TV is the wastage of time। ਅੱਜ ਕੱਲ ਜਿਹੜਾ ਸਾਡਾ ਟੀਵੀ ਤੇ ਕੰਟੈਂਟ ਹੈ ਉਹ ਤੁਹਾਨੂੰ ਜ਼ਿਆਦਾ ਡਿਸਟਰੈਕਟ ਕਰਦਾ ਹੈ, ਉਹਦੇ ਤੇ ਫਾਲਤੂ ਦੀਆਂ ਚੀਜ਼ਾਂ ਜ਼ਿਆਦਾ ਹੁੰਦੀਆਂ, ਡਿਸਕਸ਼ਨ ਹੁੰਦੀ ਹੈ, ਲੋਕ ਆਪਸ ਦੇ ਵਿੱਚ ਲੜੀ ਜਾਂਦੇ ਆ, ਹਰ ਬੰਦਾ ਆਪਣੀ ਚੀਜ਼ ਨੂੰ ਉੱਥੇ ਪ੍ਰੋਟੈਂਡ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਚੋਂ ਨਿਕਲਦਾ ਪੈਂਦਾ ਕੁਛ ਨਹੀਂ ਹੈ। ਟੀਵੀ ਇਜ਼ no longer a source of knowledge। ਸੋ ਮੈਂ ਜਿੱਥੇ ਜਾਂਦਾ ਹੁੰਦਾ ਮੈਂ ਪਹਿਲੀ ਗੱਲ ਬੱਚਿਆਂ ਨੂੰ ਇਹ ਕਹਿਣਾ ਹੁੰਦਾ ਕਿ ਮੇਰੇ ਕਰਕੇ ਟੀਵੀ ਦੇਖਣਾ ਬੰਦ ਕਰ ਦਿਓ ਔਰ ਦੇਖਿਓ ਤੁਹਾਡੀ ਲਾਈਫ ਕਿੰਨੀ ਅੱਛੀ ਹੋ ਜਾਊਗੀ। ਆਈ ਹੋਪ ਤੁਸੀਂ ਇਸ ਗੱਲ ਨੂੰ ਸਮਝੋਗੇ ਥੋੜਾ ਜਿਹਾ। ਨਵਦੀਪ ਕੌਰ ਜੀ। ਹਾਂਜੀ ਹੋਰ ਸਰ, ਮੈਨੂੰ ਲੱਗਦਾ ਤੁਸੀਂ ਸਪੀਚ ਦੇ ਵਿੱਚ ਵੀ ਦੱਸਿਆ ਸੀ ਕਿ ਤੁਸੀਂ ਮਿਥ ਜਿਹੜੀ ਬਣੀ ਹੋਈ ਸੀ ਕਿ ਦਾ ਹਿੰਦੂ ਨਿਊਜ਼ਪੇਪਰ ਆ ਉਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ ਸਿਵਲ ਸਰਵਿਸਿਜ਼ ਦੇ ਐਗਜ਼ਾਮ ਲਈ, ਉਹ ਮਿਥ ਵੀ ਤੁਸੀਂ ਸ਼ਾਇਦ ਤੋੜਤੀ। ਤੁਸੀਂ ਦੱਸਿਆ ਕਿ I am not against ਹਿੰਦੂ ਨਿਊਜ਼ਪੇਪਰ, ਲੇਕਿਨ ਹਿੰਦੂ ਨਿਊਜ਼ਪੇਪਰ ਤੋਂ ਸ਼ੁਰੂ ਕਰਨਾ ਹਰੇਕ ਬੱਚੇ ਦੇ ਬਸ ਦੇ ਵਿੱਚ ਨਹੀਂ ਹੈਗਾ। ਹਿੰਦੂ ਨਿਊਜ਼ਪੇਪਰ ਤੁਸੀਂ ਉਦੋਂ ਪੜ੍ਹੋ ਜਦੋਂ ਤੁਹਾਡੀ ਪ੍ਰੋਫੀਸ਼ੀਐਂਸੀ ਬਹੁਤ ਜ਼ਿਆਦਾ ਵੱਧ ਗਈ। ਅਦਰਵਾਈਜ਼ ਇੰਡੀਅਨ ਐਕਸਪ੍ਰੈਸ ਇਜ਼ ਦਾ ਬੈਸਟ ਨਿਊਜ਼ਪੇਪਰ ਅਵੇਲੇਬਲ। ਹਾਂਜੀ ਹਾਂਜੀ। ਤੇ ਸਰ ਇੱਕ ਹੋਰ ਕੁਐਸਚਨ ਆ ਜੀ, ਇੱਕ ਬੱਚੇ ਜੈਸ਼ਾ ਨੇ ਕੁਐਸਚਨ ਕੀਤਾ ਹੋਇਆ ਕਿ is it extremely important to take coaching before giving the exam? Coaching makes you regular in your habit। ਠੀਕ ਹੈ, ਕੋਚਿੰਗ ਦੀ ਇੰਪੋਰਟੈਂਸ ਇਸ ਕਰਕੇ ਹੈ ਕਿ ਕੋਚਿੰਗ ਤੁਹਾਡਾ ਇੱਕ ਸਕੈਡਿਊਲ ਬਣਾਉਂਦੀ ਹੈ। ਹੁਣ ਜੇ ਅਸੀਂ 9 ਤੋਂ 5 ਤੱਕ ਪੜ੍ਹਾਉਂਦੇ ਆ ਨਾ, ਸਾਰਾ ਸਾਲ ਪੜ੍ਹਾਉਂਦੇ ਆ, ਅਸੀਂ ਕਦੇ ਕੋਈ ਛੁੱਟੀ ਨਹੀਂ ਕਰਦੇ ਹੈਗੇ, ਤਾਂ ਅਸੀਂ ਤੁਹਾਡਾ ਇੱਕ ਸਕੈਡਿਊਲ ਬਣਾਉਂਦੇ ਆ। ਕੋਚਿੰਗ ਬੱਚਿਆਂ ਨੂੰ ਉਹਨਾਂ ਨੂੰ ਲੋੜ ਪੈਂਦੀ ਹੈ ਜਿਨ੍ਹਾਂ ਨੂੰ ਇਹ ਲੱਗਦਾ ਕਿ ਜੇ ਉਹਨਾਂ ਤੇ ਥੋੜਾ ਜਿਹਾ ਕੋਈ ਪ੍ਰੈਸ਼ਰ ਹੋਊਗਾ ਤਾਂ ਦੇ ਵਿਲ ਵਰਕ ਬੈਟਰ। ਇਫ ਯੂ ਕੈਨ ਡੂ ਵਿਦਆਊਟ ਦੈਟ। ਕੋਚਿੰਗ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਸਵੇਰੇ ਤਿਆਰ ਹੋ ਕੇ ਆਉਂਦੇ ਹੋ। ਕੋਚਿੰਗ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਸਵੇਰ ਤੋਂ ਸ਼ਾਮ ਤੱਕ ਕਲਾਸਿਸ ਲਾਉਂਦੇ ਹੋ। ਕੋਚਿੰਗ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਆਪਣਾ ਦੁਪਹਿਰ ਦਾ ਖਾਣਾ ਨਾਲ ਲੈ ਕੇ ਆਉਂਦੇ ਹੋ। ਕੋਚਿੰਗ ਦੇ ਵਿੱਚ ਕੀ ਹੁੰਦਾ ਵੀ ਉੱਥੇ ਗਰੁੱਪ ਹੁੰਦਾ ਜਿਹਦੇ ਵਿੱਚ ਤੁਸੀਂ ਟੌਪਿਕਸ ਨੂੰ ਡਿਸਕਸ ਕਰਦੇ ਹੋ। ਤਾਂ ਜਿਨ੍ਹਾਂ ਨੂੰ ਇਹ ਲੱਗਦਾ ਕਿ ਕੋਚਿੰਗ ਇਜ਼ ਅ ਇਫੈਕਟਿਵ ਵੇ ਆਫ ਇੰਸ਼ੋਰਿੰਗ ਕਿ ਉਹਨਾਂ ਦਾ ਇੱਕ ਸਕੈਡਿਊਲ ਬਣੇ। ਹੁਣ ਆਪਾਂ ਕਾਲਜ ਕਿਉਂ ਆਉਂਦੇ ਹੋ? ਆਪਾਂ ਕਾਲਜ ਇਸ ਕਰਕੇ ਆਉਂਦੇ ਹਾਂ ਬਿਕੋਜ਼ ਆਪਣਾ ਇੱਕ ਟਾਈਮ ਟੇਬਲ ਬਣਿਆ ਹੁੰਦਾ। ਤਾਂ ਇਹਦਾ ਆਨਸਰ ਇਹ ਵੀ ਹੈਗਾ ਕਿ ਆਪਾਂ ਘਰੇ ਬੈਠ ਕੇ ਵੀ ਸਾਰਾ ਕੁਝ ਕਰ ਸਕਦੇ ਹਾਂ। ਓਬਵੀਅਸਲੀ ਤੁਸੀਂ ਘਰੇ ਬੈਠ ਕੇ ਸਾਰਾ ਕੁਝ ਕਰ ਸਕਦੇ ਹੋ, ਆਈ ਡੂ ਨਾਟ ਡਿਨਾਈ ਦੈਟ। ਲੇਕਿਨ ਤੁਹਾਡੀ ਏਜ ਦੇ ਵਿੱਚ ਕੀ ਹੁੰਦਾ ਹੈ ਕਿ ਤੁਹਾਡੇ ਤੇ ਜੇ ਥੋੜਾ ਜਿਹਾ ਡਿਸਿਪਲਿਨ ਰੱਖਿਆ ਜਾਂਦਾ ਹੈ ਤਾਂ ਤੁਹਾਡੀ ਪਰਫਾਰਮੈਂਸ ਬੈਟਰ ਹੁੰਦੀ ਹੈ। ਔਰ ਜੇ ਕੱਲੀ ਕੋਚਿੰਗ ਦੇ ਸਿਰ ਤੇ ਤੁਸੀਂ ਸੋਚੋਗੇ ਤੁਸੀਂ IAS ਬਣ ਜਾਓਗੇ, ਦੈਟ ਇਜ਼ ਨਾਟ ਪੋਸੀਬਲ। ਕੋਚਿੰਗ ਮੇ ਹੈਲਪ ਯੂ probably 20%, probably 25%, not more than that। 75% it still remains the self study। ਇਹ ਕਿਸੇ ਵੀ ਐਗਜ਼ਾਮੀਨੇਸ਼ਨ ਦੇ ਵਿੱਚ, ਈਵਨ ਜੇ ਤੁਸੀਂ JEEE ਦਾ ਐਗਜ਼ਾਮ ਕਰਨਾ ਹੈ, ਤੁਸੀਂ ਕੋਈ +2 ਤੋਂ ਬਾਅਦ ਐਗਜ਼ਾਮ ਕਰਨਾ ਹੈ, ਤੁਸੀਂ 10th ਤੋਂ ਬਾਅਦ ਕੋਈ ਐਗਜ਼ਾਮ ਕਰਨਾ ਹੈ, ਉਹਦੇ 'ਚ ਸੈਲਫ ਸਟੱਡੀ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ।
ਕੋਚਿੰਗ ਤਾਂ ਤੁਹਾਡੀ 1/3 ਹੈਲਪ ਕਰ ਸਕਦੀ ਹੈ, ਈਵਨ 1/3 ਤੋਂ ਵੀ ਘੱਟ ਹੈਲਪ ਕਰਦੀ ਹੈ, ਬਟ ਕੋਚਿੰਗ ਤੁਹਾਡਾ ਇੱਕ ਟਾਈਮ ਟੇਬਲ ਬਣਾ ਦਿੰਦੀ ਹੈ। ਦੈਟ ਇਜ਼ ਇੰਪੋਰਟੈਂਟ। ਥੈਂਕ ਯੂ ਸਰ। ਮੈਨੂੰ ਲੱਗਦਾ ਕਿ ਜਿਵੇਂ ਹੁਣ ਅਸੀਂ ਆਨਲਾਈਨ ਕਲਾਸਿਸ ਲੈਂਦੇ ਆ ਤਾਂ ਉਹਦੇ ਵਿੱਚ ਵੀ ਕਈ ਬੱਚੇ ਕਹਿੰਦੇ ਨੇ ਕਿ ਨਹੀਂ ਸਰ ਸਾਨੂੰ ਘਰੇ ਕੰਮ ਹੋ ਗਿਆ, ਸਾਡੇ ਮਦਰ ਫਾਦਰ ਨੇ ਸਾਨੂੰ ਇਹ ਕੰਮ ਕਰਨ ਲਈ ਕਹਿਤਾ। ਜੇ ਬੱਚੇ ਆਫਲਾਈਨ ਦੇ ਵਿੱਚ ਕਾਲਜ ਆਉਂਦੇ ਸੀ ਤਾਂ ਮੈਂਟਲੀ ਪ੍ਰਿਪੇਅਰ ਹੋ ਕੇ ਆਉਂਦੇ ਸੀ ਕਿ ਅਸੀਂ ਕਲਾਸਾਂ ਲੈਣੀਆਂ ਨੇ, ਜੀ ਜੀ ਜੀ, ਔਰ ਮਟੀਰੀਅਲ ਤਿਆਰ ਹੋ ਕੇ ਆਉਂਦੇ ਸੀ। ਉਸੇ ਤਰ੍ਹਾਂ ਕੋਚਿੰਗ ਸੈਂਟਰ ਵੀ ਮੈਨੂੰ ਲੱਗਦਾ ਕਿ ਕੁਝ ਹੱਦ ਤੱਕ ਜ਼ਰੂਰੀ ਆ ਕਿ ਰੈਗੂਲੈਰਿਟੀ ਤੇ ਡਿਸਪਲਿਨ ਜਿਹੜਾ ਹੈ ਸ਼ਾਇਦ ਉਹ ਬੱਚਿਆਂ ਦੇ ਵਿੱਚ ਲੈ ਕੇ ਆਉਂਦਾ। ਜੀ ਜੀ ਜੀ। ਹਾਂ ਬੇਟੇ, ਐਨੀ ਸਟੂਡੈਂਟ ਹੋਰ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਵੀ, ਕੋਈ ਕੁਐਸਚਨ ਤੁਸੀਂ ਪੁੱਛਣਾ ਚਾਹੁੰਦੇ ਹੋ? ਥੈਂਕ ਯੂ ਸਰ। ਮੈਨੂੰ ਲੱਗਦਾ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਤੁਹਾਡੇ ਨੋ ਪ੍ਰੋਬਲਮ ਕਿ ਇੰਨਾ ਜ਼ਿਆਦਾ ਕਿ ਬੱਚਿਆਂ ਨੂੰ ਸਾਰੀਆਂ ਗੱਲਾਂ ਕਲੀਅਰ ਨੇ। ਫਿਰ ਵੀ ਅਸੀਂ ਤੁਹਾਡਾ ਕੰਟੈਕਟ ਬੱਚਿਆਂ ਦੇ ਨਾਲ ਸ਼ੇਅਰ ਕਰ ਲਾਂਗੇ ਜੇ ਕਿਸੇ ਬੱਚੇ ਨੂੰ ਕਦੇ ਕੋਈ ਗਾਈਡੈਂਸ ਦੀ ਲੋੜ ਆ। ਮੇਰਾ ਖਿਆਲ ਆ ਡਾਕਟਰ ਸਾਹਿਬ ਬੇਟੇ ਬਹੁਤ ਹੈਲਪਫੁਲ ਨੇ ਸਟੂਡੈਂਟਸ ਨੂੰ। ਮੈਂ ਦੱਸਣਾ ਚਾਹੁੰਦਾ ਕਿ ਸਟੂਡੈਂਟਸ ਦੀ ਬਹੁਤ ਮਦਦ ਕਰਦੇ ਨੇ, ਬਹੁਤ ਹੈਲਪਫੁਲ ਨੇ। ਤੇ ਜੇ ਤੁਹਾਨੂੰ ਵਿਦਆਊਟ ਐਨੀ ਹੈਜ਼ਿਟੇਸ਼ਨ ਤੁਸੀਂ ਡਾਕਟਰ ਸਾਹਿਬ ਨਾਲ ਕਦੇ ਯੂਨੀਵਰਸਿਟੀ ਜਾ ਕੇ ਵੀ ਆਪਣੀ ਰੈਫਰੈਂਸ ਦੇ ਕੇ ਗੱਲ ਕਰ ਸਕਦੇ ਹੋ। ਬਿਲਕੁਲ ਕਰ ਸਕਦੇ ਹੋ, ਕੋਈ ਡਾਊਟ। ਸਰ ਥੈਂਕ ਯੂ। ਤੁਸੀਂ ਬੱਚਿਆਂ ਨੂੰ ਬੜਾ ਵਧੀਆ ਗਾਈਡ ਕੀਤਾ ਕਿ ਕਿਹੜੇ ਫੈਕਟਰਸ ਨੇ ਜਿਹੜੇ ਜ਼ਰੂਰੀ ਨੇ, ਬੱਚੇ ਨੂੰ ਆਪਣੇ ਵਿੱਚ ਕਿਸ ਤਰ੍ਹਾਂ ਦੀਆਂ ਹੈਬਿਟਸ ਡਿਵੈਲਪ ਕਰਨੀਆਂ ਚਾਹੀਦੀਆਂ ਨੇ ਜਿਹਦੇ ਨਾਲ ਅਸੀਂ ਕੰਪੀਟੀਸ਼ਨ ਦੇ ਵਿੱਚ ਸਕਸੈਸਫੁਲ ਹੋ ਸਕਦੇ ਹਾਂ। ਪ੍ਰੋਫੈਸਰ ਜੁਪਿੰਦਰ ਸਿੰਘ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਡਾਕਟਰ ਸਾਹਿਬ ਜੀ ਦਾ ਧੰਨਵਾਦ ਕਰਨ ਕਿ ਉਹਨਾਂ ਨੇ ਬਹੁਤ ਹੀ ਆਪਣੀ ਸ਼ਡਿਊਲ ਦੇ ਵਿੱਚੋਂ ਸਾਡੇ ਵਿਦਿਆਰਥੀਆਂ ਦੇ ਲਈ ਅੱਜ ਸਮਾਂ ਕੱਢਿਆ। ਪ੍ਰੋਫੈਸਰ ਜੁਪਿੰਦਰ ਸਿੰਘ। ਡਾਕਟਰ ਅਮਰ ਇੰਦਰ ਸਿੰਘ, ਆਲਦੋ ਮੈਨੂੰ ਲੱਗਦਾ ਮੈਂ ਤੁਹਾਡਾ ਛੋਟਾ ਭਰਾ ਹੈ ਤੇ ਤੁਸੀਂ ਮੇਰੇ ਵੱਡੇ ਭਰਾ ਹੋ, ਪਰ ਆਪਾਂ ਅੱਜ ਫਾਰਮਲੀ ਮੈਂ ਤੁਹਾਨੂੰ ਬਹੁਤ ਲੰਬੇ ਸਮੇਂ ਬਾਅਦ ਅੱਜ ਇਸ ਤਰ੍ਹਾਂ ਆਫੀਸ਼ੀਅਲੀ ਤੁਹਾਡੇ ਵਿਚਾਰ ਸੁਣੇ, ਬਹੁਤ ਆਨੰਦ ਮਾਣਿਆ। ਆਲਦੋ ਆਈ ਐਮ ਔਨ ਲੀਵ ਟੂਡੇ, ਛੁੱਟੀ ਲਈ ਸੀ ਅੱਜ ਮੈਂ। ਆਪਣੇ ਘਰ ਦਾ ਕੋਈ ਬਹੁਤ ਜ਼ਰੂਰੀ ਕੰਮ ਅਟਕ ਗਿਆ ਸੀ ਮੇਰਾ, ਮੈਂ ਤੇ ਮੇਰੇ ਮਿਸਿਸ ਨੇ ਅੱਜ ਛੁੱਟੀ ਲਈ। ਲੇਕਿਨ ਜਦੋਂ ਮੈਨੂੰ ਇਹ ਕਿਹਾ ਗਿਆ ਸੀ ਕਿ ਤੁਸੀਂ ਥੈਂਕਸ ਕਰਨਾ ਤੇ ਮੈਂ ਆਨਲਾਈਨ ਤਾਂ ਹੋ ਗਿਆ, ਪਰ ਜਦੋਂ ਵੈਨ ਯੂ ਸਟਾਰਟ ਪ੍ਰੈਜ਼ੈਂਟਿੰਗ ਯੂਅਰ these views ਤੇ ਮੈਂ ਇਹ ਲੈਕਚਰ ਛੱਡ ਨਹੀਂ ਪਾਇਆ ਤੇ ਘੰਟਾ ਸਵਾ ਘੰਟਾ ਹੋ ਗਿਆ ਮੈਂ ਸਕਰੀਨ ਤੇ ਸੁਣਦਾ ਪਿਆ। 11:35 ਹੋ ਗਏ ਤੇ 10:30 ਵਜੇ ਦਾ ਮੈਨੂੰ ਤੁਸੀਂ ਮੈਗਨੈਟਿਕਲੀ ਆਈ ਵਿਲ ਸੇ ਤੁਹਾਡੇ ਵਰਡਸ ਨੇ ਉਹ ਮੈਗਨੇਟ ਦਾ ਕੰਮ ਕੀਤਾ ਕਿ ਹੁਣ ਮੈਂ ਬੱਚਿਆਂ ਨੂੰ ਕਿਹਾ ਵੀ ਮੈਂ ਤੁਹਾਡੇ ਕੰਮ ਬਾਅਦ ਚ ਜਾਊਂਗਾ, ਜਸਟ ਪਹਿਲਾਂ ਮੈਨੂੰ ਇਹ ਫਿਨਿਸ਼ ਕਰਨ ਦਿਓ, ਕਿਉਂਕਿ ਇਹ ਬੱਚਿਆਂ ਲਈ ਹੀ ਮੋਟੀਵੇਟਿੰਗ ਨਹੀਂ, ਇਹ ਸਾਡੇ ਵਰਗੇ ਟੀਚਰਸ ਦੋਜ਼ ਹੂ ਆਰ देयर ਇਨ ਫਰਮ ਲਾਸਟ sorry I got a call, ਲੇਕਿਨ ਮੈਂ ਕੰਟੀਨਿਊ ਕਰਦਾ। ਤੇ ਲਾਸਟ 20 years ਤੋਂ ਅਸੀਂ ਮਾਤਾ ਗੁਜਰੀ ਕਾਲਜ 'ਚ ਸਰਵ ਕਰ ਰਹੇ ਹਾਂ ਤੇ ਉਸ ਤੋਂ ਪਹਿਲਾਂ ਮੈਂ ਯੂਨੀਵਰਸਿਟੀ ਪੰਜਾਬੀ ਪੜ੍ਹਿਆ ਤੇ ਉੱਥੇ ਵੀ ਤੁਹਾਨੂੰ ਮਿਲਦੇ ਹੁੰਦੇ ਸੀ। ਲੇਕਿਨ ਬੜਾ ਮਜ਼ਾ ਆਇਆ, ਬਹੁਤ ਆਨੰਦ ਮਾਣਿਆ ਕਿ ਕਿਸ ਤਰ੍ਹਾਂ 100 ਦੇ 100 ਬੱਚੇ ਸਕਰੀਨ ਨਾਲ ਚਿਪਕ ਕੇ ਬੈਠੇ ਰਹੇ। ਐਟ ਦਾ ਸੇਮ ਟਾਈਮ ਸਾਡੇ ਟੀਚਰਸ ਨੂੰ ਵੀ ਇੱਕ ਤਰ੍ਹਾਂ ਤੁਸੀਂ ਮੋਟੀਵੇਟ ਕੀਤਾ ਹਾਊ ਟੂ ਗੋ ਵਿਦ ਦਾ ਸਟੂਡੈਂਟਸ, ਕਿਸ ਤਰ੍ਹਾਂ ਅਸੀਂ ਸਟੂਡੈਂਟਸ ਦੀ ਹੈਲਪ ਕਰ ਸਕਦੇ ਹਾਂ। ਬੜੇ ਛੋਟੇ ਛੋਟੇ ਟਿਪਸ ਦਿੱਤੇ। ਮੈਂ ਜਸਟ 1 or 2 minutes ਆਈ ਵਿਲ ਟੇਕ। ਤੁਹਾਡਾ ਬਹੁਤ ਟਾਈਮ ਅਸੀਂ ਅੱਜ ਲਿਆ, ਥੈਂਕ ਯੂ ਵੈਰੀ ਮਚ। ਲੇਕਿਨ ਤੁਸੀਂ ਜਿਸ ਤਰ੍ਹਾਂ ਕੰਪੈਟੀਟਿਵ ਐਗਜ਼ਾਮਸ ਦੀ ਗੱਲ ਕੀਤੀ, ਯੂਨੀਵਰਸਿਟੀ ਦੇ ਮਾਹੌਲ ਬਾਰੇ, এনवायरमेंट ਬਾਰੇ ਸਾਨੂੰ ਦੱਸਿਆ, ਤੇ ਬੱਚਿਆਂ ਦੇ ਨਾਲ ਨਾਲ ਸਾਡੇ ਲਈ ਵੀ ਬਹੁਤ ਮੋਟੀਵੇਟਿੰਗ ਹੈ। ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਦੱਸਿਆ ਕਿ ਅੱਛੇ ਤਰੀਕੇ ਨਾਲ ਅਰਲੀ ਪ੍ਰਿਪੇਅਰ ਕਰਨਾ ਚਾਹੀਦਾ ਹੈ। BA ਪਾਰਟ 1 ਚ ਕਿਸ ਤਰ੍ਹਾਂ NCERT ਦੀਆਂ ਮਤਲਬ BA ਕਲਾਸਿਸ ਤੋਂ ਜਾਂ ਗ੍ਰੈਜੂਏਸ਼ਨ ਤੋਂ ਕਿਸ ਤਰ੍ਹਾਂ ਤੁਸੀਂ NCERT ਦੀਆਂ ਬੁੱਕਸ ਦੀ ਔਰ ਡਿਸਿਪਲਿਨ ਦੀ ਗੱਲ ਕੀਤੀ, ਪੰਕਚੁਅਲਿਟੀ ਦੀ ਗੱਲ ਕੀਤੀ, ਐਨਾਲਿਟੀਕਲ ਸਕਿੱਲਸ ਦੀ ਗੱਲ ਕੀਤੀ। ਐਟ ਦਾ ਸੇਮ ਟਾਈਮ ਆਪਣੀ ਕਿਸ ਤਰ੍ਹਾਂ ਤੁਸੀਂ ਇਨਕਰੀਜ਼ ਕਰ ਸਕਦੇ ਹੋ ਐਬਿਲਿਟੀ। ਆਈ ਥਿੰਕ ਕਿ ਮੈਂ ਇਹਨੂੰ ਸਮਰਾਈਜ਼ ਇੱਕ ਕਰ ਦੇਵਾਂ, ਅਗਰ ਤੁਸੀਂ 1 ਘੰਟਾ ਲਗਾਇਆ ਤਾਂ ਮੈਨੂੰ ਇਹ ਲੱਗਿਆ ਕਿ 1 ਘੰਟੇ ਦੇ ਵਿੱਚ ਇੱਕ ਬਹੁਤ ਅੱਛੀ ਮੋਟੀਵੇਟਿੰਗ ਬੁੱਕ ਬਣ ਗਈ। ਜੇ ਜੋ ਤੁਸੀਂ ਆਪਣੇ ਨਾਮ ਦੇ ਨੀਚੇ ਪ੍ਰਿੰਟ ਕਰਾ ਕੇ ਅਸੀਂ ਆਪਣੀ ਲਾਇਬ੍ਰੇਰੀ ਚੋਂ ਬੱਚਿਆਂ ਨੂੰ ਪੜ੍ਹਨ ਦੇ ਸਕਦੇ ਹਾਂ, ਜਿਹੜੇ 15-20 ਪੇਜਿਸ ਦੀ ਹੋ ਜਾਂ 50 ਪੇਜਿਸ ਦੀ ਉਹ ਕਿਤਾਬ ਬਣੇਗੀ ਵਿਦ ਐਗਜ਼ਾਮਪਲਸ। ਇਹ ਸਾਡੇ ਬੱਚਿਆਂ ਲਈ ਆਉਣ ਵਾਲੇ ਫਿਊਚਰ 'ਚ ਬਹੁਤ ਕੰਮ ਆਏਗੀ, ਬਾਕੀ ਕਲਾਸਿਸ ਵਾਸਤੇ ਵੀ। ਐਟ ਦਾ ਸੇਮ ਟਾਈਮ ਮੈਂ ਬੱਚਿਆਂ ਨੂੰ ਇੱਕ ਰਿਕੁਐਸਟ ਕਰਦਾ ਕਿ ਵੈਨਐਵਰ ਯੂ ਫੀਲ ਡਾਊਨ, ਜਦੋਂ ਵੀ ਤੁਸੀਂ ਡਾਊਨ ਫੀਲ ਕਰੋ, YouTube ਤੇ ਜਾਓ ਤੇ ਇਹ ਲੈਕਚਰ ਨੂੰ ਦੁਬਾਰਾ ਸੁਣ ਲਿਆ ਕਰੋ। ਇਸ ਤੋਂ ਜ਼ਿਆਦਾ ਹੋਰ ਮੋਟੀਵੇਸ਼ਨ ਲਈ ਹੋਰ ਅੱਛਾ ਲੈਕਚਰ ਨਹੀਂ ਹੋ ਸਕਦਾ। ਜ਼ਰੂਰੀ ਨਹੀਂ ਕਿ ਯੂ ਆਰ ਆਲ ਪ੍ਰੀਪੇਅਰਿੰਗ ਫॉर IAS। ਕਿਸੇ ਵੀ ਜ਼ਿੰਦਗੀ ਦੇ ਫੀਲਡ 'ਚ ਤੁਸੀਂ ਕਾਮਯਾਬ ਹੋਣਾ ਹੈ, ਚਾਹੇ ਉਹ ਬਿਜ਼ਨਸ 'ਚ ਹੋਣਾ ਹੈ, ਚਾਹੇ ਉਹ ਕਿਸੇ ਜੌਬ 'ਚ ਹੋਣਾ ਹੈ, ਚਾਹੇ ਪ੍ਰੋਫੈਸ਼ਨਲ ਲਾਈਫ 'ਚ ਹੋਣਾ ਹੈ, ਚਾਹੇ ਤੁਸੀਂ ਟੀਚਿੰਗ 'ਚ ਆਉਣਾ ਹੈ ਜਾਂ ਤੁਸੀਂ ਕਿਸੇ ਐਗਜ਼ੈਕਟਿਵ ਪੋਸਟ ਤੇ ਜਾਣਾ ਹੈ ਪ੍ਰਾਈਵੇਟ ਸੈਕਟਰ 'ਚ। ਇਸ ਤਰ੍ਹਾਂ ਦੇ ਲੈਕਚਰ ਟਾਈਮਲੀ ਤੁਸੀਂ ਜ਼ਰੂਰ ਸੁਣਿਆ ਕਰੋ, ਬਹੁਤ ਮਜ਼ਾ ਆਉਂਦਾ ਹੈ।
So on the behalf, मैं ज़्यादा time sir ਤੁਹਾਡਾ नहीं लेंदा, on the behalf of our director principal Dr. Kashmir Singh, Mata Gujri College Fatehgarh Sahib, the students and the faculty of our college and the Department of Economics, PG Department of Economics, from the core of my heart, I really thankful you, sir, for giving such a motivating and inspiring, encouraging lecture. किन्ने word मैं होर भी बोल सकदा, लेकिन because of short of time मैंने बहुत मजा आया। 1 घंटा हो गया सी स्क्रीन ते, मैं आप ਤੁਹਾਨੂੰ बड़े मजे ਨਾਲ ਸੁਣਿਆ। मैं बेशक लीव ਲਈ ਹੋਈ ਸੀ, लेकिन ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਨੂੰ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਇੰਨਾ ਬੱਚਿਆਂ ਨੂੰ ਮੋਟੀਵੇਟ ਕੀਤਾ, ਉਹਨਾਂ ਨੂੰ IAS ਦੇ ਬਾਰੇ ਦੱਸਿਆ। ਕਿਉਂਕਿ ਇਨੀਸ਼ੀਅਲ ਈਅਰ ਚ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਸ ਤਰ੍ਹਾਂ ਇਨੀਸ਼ੀਅਲ ਈਅਰ ਚ ਬੱਚੇ ਇਸ ਤਰ੍ਹਾਂ ਦੀ ਤਿਆਰੀ ਕਰਨ ਹੁਣ ਤੋਂ ਹੀ, ਤਾਂ ਉਹ ਆਪਣੇ ਡ੍ਰੀਮਸ ਨੂੰ, ਡ੍ਰੀਮ ਤੁਸੀਂ ਕਿਹਾ ਡ੍ਰੀਮ ਬਿਗ ਔਰ ਸਮਾਲ, ਡੂ ਡ੍ਰੀਮ, ਮਤਲਬ ਅਦਰਵਾਈਜ਼ ਕੋਈ ਨਾ ਕੋਈ ਮੈਡੀਕਲ ਪ੍ਰੋਬਲਮ ਹੈ ਅਗਰ ਤੁਹਾਨੂੰ ਡ੍ਰੀਮਿੰਗ ਤੁਸੀਂ ਨਹੀਂ ਕਰ ਰਹੇ। ਸੋ ਔਨ ਦਾ ਬਿਹਾਫ ਆਫ ਮਾਈ ਕਾਲਜ, faculty, principal, myself and the PG Department of Economics, I really thank you to give this lecture to our students and motivate them. Thank you very much, sir. So nice of you. Thank you very much. Thank you, sir. Thank you, ji. Thank you. Thank you. So, bacho, now you can leave the meeting. Thank you, ji. Thank you. Thank you. Thank you very much, sir. So nice. Okay, ji. Okay, ji. Okay. Bacho, give comments. ਕਮੈਂਟਸ ਦੇ ਦਿਓ ਆਪਣੇ, ਜਰੂਰ ਇਸ ਲੈਕਚਰ ਦੇ ਆਪਣੇ ਕਮੈਂਟ ਬਾਕਸ 'ਚ ਆ ਕੇ ਦੇ ਦਿਓ।